ਡਾਕਟਰ surjit patardeep ਪੁਸਤਕ ਹਵਾ ਵਿੱਚ ਲਿਖੇ ਹਰਫ ਦੀ ਪਹਿਲੀ ਗਜ਼ਲ ਉਜਲੇ ਸ਼ੀਸ਼ੇ ਸੰਮੁਖ ਮੈਨੂੰ ਚਿਰ ਤੱਕ ਨ ਖਲਿਆਰ ਮੈਲੀ ਮਨ ਵਾਲੇ ਮੁਜਰਮ ਨੂੰ ਇਸ ਮੋਤੇ ਨ ਮਾਰ ਚੰਨ ਇੱਕਮ ਦਾ ਫੁੱਲ ਗੁਲਾਬ ਦਾ ਸਾਸ ਦੇ ਕੰਬਦੇ ਤਾਰ ਕਿੰਨੇ ਖੰਜਰ ਅੱਖਾਂ ਸਾਵੇਂ ਲਿਸ਼ਕਣ ਵਾਰੂ ਵਾਰ ਦਿਲ ਨੂੰ ਬੋਝਲ ਜਿੰਗਾਂ ਲੱਗਣ ਤੇਰੀਆਂ ਕੋਮਲ ਯਾਦਾਂ ਦਿਲ ਨੂੰ ਬੋਝਲ ਜਿੰਗਾਂ ਲੱਗਣ ਤੇਰੀਆਂ ਕੋਮਲ ਯਾਦਾਂ ਪਥਰਾਂ ਕੋਲੋਂ ਚੁੱਕ ਨਾ ਹੁੰਦਾ ਹਨੂਫੂ ਲੰਦਾ ਪਾਰ ਲੱਖਾਂ ਗੀਤਾਂ ਦੇ ਲਈ ਖੁੱਲੇ ਮੁਕਤੀ ਦਾ ਦਰਵਾਜ਼ਾ ਲੱਖਾਂ ਗੀਤਾਂ ਦੇ ਲਈ ਖੁੱਲੇ ਮੁਕਤੀ ਦਾ ਦਰਵਾਜ਼ਾ ਦਿਲ ਵਿੱਚ ਕੋਈ ਐਸੀ ਖੁਬੇ ਜਾਣਣ ਦੀ ਤਲਵਾਰ ਪੱਥਰ ਹੀਠਾ ਅੰਕੁਰ ਤੜਪੇ ਹਰ ਅੰਕੁਰ ਵਿੱਚ ਫੁੱਲ ਪੱਥਰ ਵਿੱਚ ਤਰੇੜਾਂ ਪਾ ਗਈ ਹਿੰਸਕ ਰੁੱਤ ਬਹਾਰ ਮਿੱਟੀ ਉੱਤੇ ਫੁੱਲ ਦੇ ਉੱਤੇ ਤੇ ਸ਼ਾਇਰ ਦੇ ਦਿਲ ਤੇ ਮਿੱਟੀ ਉੱਤੇ ਦਿਲ ਦੇ ਉੱਤੇ ਤੇ ਸ਼ਾਇਰ ਦੇ ਦਿਲ ਤੇ ਇੱਕ ਮੋਈ ਤਿਤਲੀ ਦਾ ਹੁੰਦਾ ਵੁਖੋ ਵਖਰਾ ਪਾਰ ਚੜਦਾ ਚੰਦ ਸਮੁੰਦਰ ਵੱਜਦਾ ਸਾਜ਼ ਤੇ ਤੇਰੀ ਯਾਦ ਮੈਂ ਵੀ ਸ਼ਾਮਲ ਹੋ ਜਾਵਾਂ ਤਾਂ ਚੀਜ਼ਾਂ ਹੋਵਣ ਚਾਰ ਲੱਟੇ ਲੱਟੇ ਪੜਦੇ ਪੜਦੇ ਸੌਂ ਜਾਂਦੇ ਨੇ ਲੋਕ ਰੋਜ਼ ਤਕਾਲੀਂ ਛਪ ਜਾਂਦਾ ਹੈ ਇੱਕ ਨੀਲਾ ਅਖਬਾਰ ਰੋਜ਼ ਤਕਾਲੀਂ ਛਪ ਜਾਂਦਾ ਹੈ ਇੱਕ ਨੀਲਾ ਅਖਬਾਰ ਧੰਨਵਾਦ ਦੂਸਰੀ ਗਜ਼ਲ ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ ਕੋਈ ਦਾਲੀਆਂ ਛੁੱਲੰਗਿਆ ਹਵਾ ਬਣ ਕੇ ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ ਪੈੜਾਂ ਤੇਰੀਆਂ ਤੇ ਦੂਰ ਦੂਰ ਤੀਕ ਮੇਰੇ ਪੱਤੇ ਡਿੱਗੇ ਮੇਰੀਆਂ ਬਹਾਰਾਂ ਦਾ ਗੁਨਾਹ ਬਣ ਕੇ ਪਿਆ ਅੰਬੀਆਂ ਨੂੰ ਬੂਰਸੀ ਕਿ ਕੋਇਲ ਕੁਕ ਪਈ ਕਿਸੇ ਜਿੰਦ ਬੀਆ ਬਾਂਦੀ ਗਵਾ ਬਣ ਕੇ ਕਦੀ ਬੰਦਿਆਂ ਦੀ ਵਾਂਗ ਸਾਨੂੰ ਮਿਲਿਆ ਵੀ ਕਰ ਕਦੀ ਬੰਦਿਆਂ ਦੀ ਵਾਂਗ ਸਾਨੂੰ ਮਿਲਿਆ ਵੀ ਕਰ ਐਵੇਂ ਲੰਘ ਜਾਂਣਾ ਪਾਣੀ ਕਦੇ ਵਾਹ ਬਣ ਕੇ ਜਦੋਂ ਮਿਲਿਆ ਸੀ ਹਾਨਦਾ ਸੀ ਸਾਂਵਰਾ ਜਿਆ ਜਦੋਂ ਮਿਲਿਆ ਸੀ ਹਾਨਦਾ ਸੀ ਸਾਂਵਰਾ ਜਿਆ ਜਦੋਂ ਜੁਦਾ ਹੋਇਆ ਤੁਰ ਗਿਆ ਖੁਦਾ ਬਣ ਕੇ ਜਦੋਂ ਜੁਦਾ ਹੋਇਆ ਤੁਰ ਗਿਆ ਖੁਦਾ ਬਣ ਕੇ ਧੰਨਵਾਦ ਅਗਲੀ ਗਜ਼ਲ ਮੇਰਾ ਸੂਰਜ ਡੁੱਬਿਆ ਹੈ ਤੇਰੀ ਸ਼ਾਮ ਨਹੀਂ ਹੈ ਮੇਰਾ ਸੂਰਜ ਡੁੱਬਿਆ ਹੈ ਤੇਰੀ ਸ਼ਾਮ ਨਹੀਂ ਹੈ ਤੇਰੇ ਸਿਰ ਤੇ ਤਾਂ ਸੇਰਾ ਹੈ ਇਲਜ਼ਾਮ ਨਹੀਂ ਹੈ ਇਨਾ ਹੀ ਬਹੁਤ ਹੈ ਕਿ ਮੇਰੇ ਖੂਨ ਨੇ ਰੁਕ ਸਿੰਜਿਆ ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ ਮੇਰੇ ਹਤਿਆਰੀ ਨਹੀਂ ਗੰਗਾ ਚੱਲੂ ਤੋਤਾ ਮੇਰੇ ਹਤਿਆਰੀ ਨਹੀਂ ਗੰਗਾ ਚੱਲੂ ਤੋਤਾ ਗੰਗਾ ਦੇ ਪਾਣੀਆਂ ਵਿੱਚ ਕੋਹਰਾਮ ਨਹੀਂ ਹੈ ਮਸਜਿਦ ਦੇ ਆਖਣ ਤੇ ਕਾਜ਼ੀ ਦੇ ਫਤਵੇ ਤੇ ਅੱਲਾ ਨੂੰ ਕਤਲ ਕਰਨਾ ਇਸਲਾਮ ਨਹੀਂ ਹੈ ਇਸ ਸਜਦੇ ਨਹੀਂ ਮੰਗਦਾ ਇਹ ਤਾਂ ਸਿਰ ਮੰਗਦਾ ਹੈ ਇਹ ਸਜਦੇ ਨਹੀਂ ਮੰਗਦਾ ਇਹ ਤਾਂ ਸਿਰ ਮੰਗਦਾ ਹੈ ਯਾਰਾਂ ਦਾ ਸੁਨੇਹਾ ਹੈ ਇਲਹਾਮ ਨਹੀਂ ਹੈ ਮੇਰਾ ਨਾ ਫਿਕਰ ਕਰੀ ਜੀ ਕੇ ਤਾਂ ਤਮੜ ਜਾਵੀਂ ਮੇਰਾ ਨਾ ਫਿਕਰ ਕਰੀ ਜੀ ਕਿ ਤਾ ਤਮੜ ਜਾਵੀ ਸਾਨੂੰ ਤਰੂ ਹਾਨੂ ਆਰਾਮ ਨਹੀਂ ਹੈ ਸਾਨੂੰ ਤਰੂ ਹਾਨੂ ਆਰਾਮ ਨਹੀਂ ਹੈ ਧੰਨਵਾਦ ਅਗਲੀ ਗਜ਼ਲ ਹੈ ਹਿੱਕ ਵਿੱਚ ਖੰਜਰ ਡੋਬ ਕੇ ਸੌਂਗੇ ਅੱਜਕਲ ਇਉਂ ਨਹੀਂ ਕਰਦੇ ਲੋਕ ਇੱਕ ਵਿੱਚ ਖੰਜਰ ਡੋਬ ਕੇ ਸੋਂਗੇ ਅੱਜ ਕੱਲੇ ਹੁਣ ਨਹੀਂ ਕਰਦੇ ਲੋਕ ਹੁਣ ਤਾਂ ਦਿਲ ਨੂੰ ਦੁੱਖ ਜਿਹਾ ਲਾ ਕੇ ਹੌਲੀ ਹੌਲੀ ਮਰਦੇ ਲੋਕ ਮੈਂ ਕਦ ਸੁਰੇ ਬੋਲੂ ਗਾਈ ਮੈਂ ਕਦ ਰੋਸ਼ਨ ਬਾਤ ਕਹੀ ਮੇਰੀ ਪੇਸ਼ਤਾਵੇਂ ਪੈ ਗਏ ਇਸ ਬੇਨੂਰ ਨਗਰ ਦੇ ਲੋਕ ਜੇੜੀ ਰੁੱਤ ਨੂੰ ਉਮਰਾ ਕਹਿੰਦੇ ਉਸ ਦੀ ਠੰਡ ਵੀ ਕੈਸੀ ਹੈ ਜਿਸ ਦਿਨ ਤੀਕ ਸਿਵਾ ਨਾ ਸੇਕਣ ਰਹਿਣ ਵਿਚਾਰੇ ਠਰਦੇ ਲੋਕ ਰਿੱਤਾ ਉਤੋਂ ਪੈੜ ਮਿਟਦਿਆਂ ਫਿਰ ਵੀ ਕੁਝ ਚਿਰ ਲੱਗਦਾ ਹੈ ਕਿੰਨੀ ਛੇਤੀ ਭੁੱਲ ਗਏ ਸਾਨੂੰ ਤੇਰੇ ਯਾਰ ਨਗਰ ਦੇ ਲੋਕ ਲਿਸ਼ਕ ਦੀਆਂ ਤਲਵਾਰਾਂ ਕੋਲੋਂ ਅੱਜਕੱਲ ਕਿਹੜਾ ਡਰਦਾ ਹੈ ਡਰਦੇ ਨੇ ਤਾਂ ਕੇਵਲ ਆਪਣੇ ਸ਼ੀਸ਼ੇ ਕੋਲੋਂ ਦਰਦੇ ਲੋਕ ਜੋ ਤਲੀਆਂ ਤੇ ਚੰਦ ਟਿਕਾ ਕੇ ਗਲੀਆਂ ਦੇ ਵਿੱਚ ਫਿਰਦਾ ਹੈ ਜੋ ਤਲੀਆਂ ਤੇ ਚੰਦ ਟਿਕਾ ਕੇ ਗਲੀਆਂ ਦੇ ਵਿੱਚ ਫਿਰਦਾ ਹੈ ਉਸ خدا ਦੇ ਪਿੱਛੇ ਲੱਗੇ পাগল-ਪਾਗਲ ਕਰਦੇ ਲੋਕ ਇੱਕ ਤੁਕ ਦਾ ਰੁਖ ਆਇਆ ਹੈ ਆਈ ਤੂੰ ਮਾਤਮ ਦੀ ਇੱਕ ਤੁਕ ਦਾ ਰੁਖ ਆਇਆ ਹੈ ਇਹ ਆਈ ਤੂੰ ਮਾਤਮ ਦੀ ਇਨ ਲਈ ਦਰਵਾਜ਼ੇ ਖੋਲੋ ਇਹ ਤਾਂ ਆਪਣੇ ਘਰ ਦੇ ਲੋਕ ਐਸੀ ਰਾਤ ਵੀ ਕਦੀ ਕਦੀ ਤਾਂ ਮੇਰੇ ਪਿੰਡ ਤੇ ਪੈਂਦੀ ਹੈ ਐਸੀ ਰਾਤ ਵੀ ਕਦੀ ਕਦੀ ਤਾਂ ਮੇਰੇ ਪਿੰਡ ਤੇ ਪੈਂਦੀ ਹੈ ਦੀਵੇ ਹੀ ਬੁਝ ਜਾਣ ਨਾ ਕਿਧਰੇ ਹੋ ਕਾ ਲੈਣ ਨਾ ਡਰਦੇ ਲੋਕ ਕੈਸਾ ਢੇਲਾ ਜਗ ਝਮੇਲਾ ਰੌਣਕ ਮੇਲਾ ਮੈਂ ਮੇਰੀ ਪੈਸਾ ਢੇਲਾ ਜੱਗ ਚ ਮੇਲਾ ਰੌਣਕ ਮੇਲਾ ਮੈਂ ਮੇਰੀ ਸਿਵਿਆਂ ਕੋਲੋਂ ਕਾਲੀ ਕਾਲੀ ਲੰਗੇ ਗੱਲਾਂ ਕਰਦੇ ਲੋਕ ਰਾਜੇ ਪੁੱਤਰਾ ਬਾਗ ਉਜਾੜੇ ਦੋਸ਼ ਹਵਾ ਸਿਰ ਧਰਦੇ ਲੋਕ ਬਾਗ ਤਾਂ ਉਜੜੇ ਜਾਨ ਨਾ ਜਾਵੇ ਐਸੇ ਗੱਲੋਂ ਡਰਦੇ ਲੋਕ ਬਗਤਾਉ ਜਿਹੜੇ ਜਾਣ ਨਾ ਜਾਵੀ ਇਹ ਸੇ ਗੱਲਾਂ ਡਰਦੇ ਲੋਕ ਧੰਨਵਾਦ ਅਗਲੀ ਗਜ਼ਲ ਪੀਲੇ ਪੱਤਿਆਂ ਤੇ ਪੱਬ ਧਰ ਕੇ ਹਲਕੇ ਹਲਕੇ ਪੀਲੇ ਪੱਤਿਆਂ ਤੇ ਪੱਬ ਧਰ ਕੇ ਹਲਕੇ ਹਲਕੇ ਹਰ ਸ਼ਾਮ ਸੀ ਟਕ ਕੇ ਪੌਣਾ ਵਿੱਚ ਰਲ ਕੇ ਨਾ ਤੇਰੇ ਦਰ ਨਾ ਮੇਰੇ ਦਸਤਕ ਹੋਈ ਇੱਕ ਉਮਰਾ ਚੱਲੀ ਅਸੀਂ ਨਾ ਆਈ ਚੱਲ ਕੇ ਇਸ ਸ਼ਾਮ ਜਹਾਜ਼ਾਂ ਵਾਂਗੂ ਡੁੱਬ ਰਹੀ ਹਾਂ ਫਿਰ ਸੂਰਜ ਵਾਂਗ ਉਦੈ ਹੋਵਾਂਗੇ ਪਲਕੇ ਇੱਕ ਕੈਦ ਚੋਂ ਦੂਜੀ ਕੈਦ ਚ ਪੌਂਟ ਗਾਈਂਗੀ ਕੀ ਖੱਟਿਆ ਮਹਿੰਦੀ ਲਾਕੇ ਵਟਣਾ ਮਲਕੇ ਪੈ ਚੱਲੀਆਂ ਤੇਰੇ ਚਿਹਰੇ ਤੇ ਤਰਕਾਲਾ ਪੈ ਚੱਲੀਆਂ ਤੇਰੇ ਚਿਹਰੇ ਤੇ ਤਰਕਾਲਾ ਪਰਵਾਲਾਂ ਵਿੱਚ ਕੋਈ ਰੇਸ਼ਮ ਸੁਬਾ ਦੀ ਚਲਕੇ ਏ ਉੱਡਦੇ ਨੇ ਜੋ ਅੱਜ ਹੰਸਾਂ ਦੇ ਜੋੜੇ ਏ ਉੱਡਦੇ ਨੇ ਜੋ ਅੱਜ ਹੰਸਾਂ ਦੇ ਜੋੜੇ ਯਾਰੋ ਇਹਨਾਂ ਦੀ ਰਾਖ ਉਡੇਗੀ ਫਲਕੇ ਮੈਂ ਤਾਂ ਸੜਕਾਂ ਤੇ ਵਿਛੀ ਬਿਰਖ ਦੀ ਛਾਂ ਹਾਂ ਮੈਂ ਨਹੀਂ ਮਿਟਣਾ ਸੌ ਵਾਰੀ ਲੰਗ ਮਸਲ ਕੇ ਉਰਤੀ ਸੁਣਿਆ ਛੁਪ ਕੇ ਛਮ ਛਮ ਰੋਇਆ ਜਿਸ ਗਾਣ ਦਿੱਤੀਆਂ ਦਿਨੇ ਚਰਾਹੇ ਖਲਕੇ ਤੁੰ ਦੀਵਿਆਂ ਦੀ ਕਿਡਾਰ ਤੇ ਤੇਜ਼ ਹਵਾ ਹੈ ਨਹੀਂ ਮੇਰੀਏ ਜਿੰਦੇ ਜਾਈ ਸੰਭਲ ਸੰਭਲ ਕੇ ਸੂਰਜ ਨਾ ਡੁੱਬਦਾ ਕਦੇ ਸਿਰਫ ਛੁਪਦਾ ਹੈ ਸੂਰਜ ਨਾ ਡੁੱਬਦਾ ਕਦੇ ਸਿਰਫ ਛੁਪਦਾ ਹੈ ਮਤ ਸੋਚ ਕੇ ਮਰ ਜਾਵੇਂਗਾ ਸਿਵ ਵਿੱਚ ਬਲ ਕੇ ਮਤ ਸੋਚ ਕੇ ਮਰ ਜਾਵੇਂਗਾ ਸਿਵ ਵਿੱਚ ਬਲ ਕੇ ਤਨਮਾਨ ਅਗਲੀ ਗਜ਼ਲ ਹੈ ਚੇਰਾਸੀ ਇੱਕ ਉਹ ਖੁਰ ਗਿਆ بارش ਦੇ ਆਉਣ ਨਾਲ ਚੇਰਾਸੀ ਇੱਕ ਉਹ ਖੁਰ ਗਿਆ بارش ਤੇ ਆਉਣ ਨਾਲ ਦੋ ਹੱਥ ਸਨ ਉਹ ਛੜ ਗਏ ਪੱਤ ਛੜਦੀ ਪਾਉਣ ਨਾਲ ਸੂਰਜ ਗਿਆ ਤਾਰੇ ਗਏ ਚੇਰੇ ਹਜ਼ਾਰ ਚੰਦ ਕੀ ਕੁਝ ਜ਼ਮੀ ਤੇ ਟੈਪਿਆ ਬੰਦੇ ਦੀ ਧੌਣ ਨਾਲ ਘਰ ਵਿੱਚ ਮੇਰੀ ਇੱਕ ਦੀਪ ਸੀ ਫਿਰ ਉਹ ਵੀ ਬੁਝ ਗਿਆ ਘਰ ਵਿੱਚ ਮੇਰੀ ਇੱਕ ਦੀਪ ਸੀ ਫਿਰ ਉਹ ਵੀ ਬੁਝ ਗਿਆ ਦੀਵਾਰ ਉੱਤੇ ਚੰਨ ਦੀ ਮੂਰਤ ਸਜਾਉਣ ਨਾਲ ਮਰ ਖੱਪ ਗਿਆ ਨੂੰ ਦਿਸਨਾ ਕਿਤੇ ਪੈਣ ਕਰਦੇ ਰਾਹ ਮਰ ਖਪ ਗਿਆ ਨੂੰ ਦਿਸਨਾ ਪੈਣ ਕਿਤੇ ਕਰਦੇ ਰਾਹ ਕਬਰਾਂ ਤੇ ਰੋਜ਼ ਰਾਤ ਨੂੰ ਦੀਵੇ ਜਗਾਉਣ ਨਾਲ ਇੱਕ ਇੱਕ ਨੂੰ ਚੁੱਕ ਕੇ ਵਾਚਣਾ ਮੇਰੇ ਖੱਤਾਂ ਦੇ ਵਾਂਗ ਵੇੜੇ ਚ ਪੱਤੇ ਆਉਣਗੇ ਪੱਤ ਝੜਦੀ ਕੌਣ ਨਾਲ ਗੋਬਿੰਦ ਸੀ ਤੇ ਰਸੂਲ ਸੀ ਈਸਾ ਸੀ ਬੁੱਧ ਸੀ ਗੋਬਿੰਦ ਸੀ ਤੇ ਰਸੂਲ ਸੀ ਈਸਾ ਸੀ ਬੁੱਧ ਸੀ ਤਪ ਦੇ ਥਲਾਂ 'ਚ ਚੱਲ ਰਿਆ ਸੀ ਕੌਣ ਕੌਣ ਨਾਲ ਤਪ ਦੇ ਥਲਾਂ 'ਚ ਚੱਲ ਰਿਆ ਸੀ ਕੌਣ ਕੌਣ ਨਾਲ ਤਨਵਾਦ 3 ਗਜ਼ਲ ਮੈਂ ਉਸ ਨੂੰ ਟੋਕ ਰਿਹਾ ਬਾਰ ਬਾਰ ਟਾਲ ਰਿਹਾ ਮੈਂ ਉਸ ਨੂੰ ਟੋਕ ਰਿਹਾ ਬਾਰ ਬਾਰ ਟਾਲ ਰਿਹਾ ਤੇਰੀ ਨਜ਼ਰ ਦਾ ਪਰਮ ਮੇਰੇ ਨਾਲ ਨਾਲ ਰਿਹਾ ਤੇਰੇ ਵਿਯੋਗ ਨੂੰ ਕਿੰਨਾ ਮੇਰਾ ਖਿਆਲ ਰਿਹਾ ਕਿ ਸਾਰੀ ਉਮਰ ਹੀ ਲੱਗਿਆ ਲੇਜੇ ਨਾਲ ਰਿਹਾ ਮੈਂ ਉਹਨਾਂ ਲੋਕਾਂ 'ਚੋਂ ਹਾਂ ਜੋ ਸਦਾ ਸਫਰ ਚ ਰਹੇ ਜਿਨ੍ਹਾਂ ਦੇ ਸਿਰ ਤੇ ਸਦਾ ਤਾਰਿਆਂ ਦਾ ਥਾਲ ਰਿਹਾ ਅਸੀਂ ਤਾਂ ਮੱਚਦੇ ਹਾਂ ਅੰਗਿਆਰੀਆਂ ਤੇ ਨੱਚਦੇ ਰਹੇ ਅਸਿੰਤ ਮੱਚਦੇ ਆ ਅੰਗਿਆਰੀਆਂ ਤੇ ਨੱਚਦੇ ਰਹੇ ਤੁਹਾਡੇ ਸ਼ਹਿਰ ਚ ਹੀ ਚਾਂਜਰਾ ਦਾ ਕਾਲ ਰਿਹਾ ਮੇਰੀ ਬਹਾਰ ਦੇ ਫੁੱਲ ਮੰਡੀਆਂ ਚ ਸੜਦੇ ਰਹੇ ਮੇਰੀ ਬਹਾਰ ਦੇ ਫੁੱਲ ਮੰਡੀਆਂ ਚ ਸੜਦੇ ਰਹੇ ਇੱਕ ਅੱਗ ਦਾ ਲਾਂਬੂ ਹਮੇਸ਼ਾ ਮੇਰਾ ਦਲਾਲ ਰਿਹਾ ਅ ਸਾਡੇ ਖੂਨ ਚੋਂ ਕਰਕੇ ਕਸ਼ੀਦ ਸਭ ਖੁਸ਼ੀਆਂ ਅ ਸਾਡੇ ਖੂਨ ਚੋਂ ਕਰਕੇ ਕਸ਼ੀਦ ਸਭ ਖੁਸ਼ੀਆਂ ਅ ਸਾਡੇ ਸ਼ਹਿਰ ਚ ਹੀ ਵੇਚਦਾ ਕਲਾਲ ਰਿਹਾ ਅ ਸਾਡੇ ਸ਼ਹਿਰ ਚ ਹੀ ਵੇਚਦਾ ਕਲਾਲ ਰਿਹਾ ਧੰਨਵਾਦ अगली गजल है किसी दी आवाज ना उठी फिर इस शहर अंदर किसे दी फिर इस शहर अंदर मिली जो लाश किसे बेगुनाह दी नहर अंदर उन्होंने डोब के उसन ए नशर की खबर ਅਜੀਬ ਆਦਮੀ ਡੁੱਬਿਆਏ ਮਨ ਦੀ ਲਹਿਰ ਅੰਦਰ ਉਹ ਤੇਰੀ ਨਾਂ ਸੀ ਜਿਵੇਂ ਲਫ਼ਜ਼ ਕੋਈ ਕੋント ਉਲਟ ਹਜ਼ਾਰ ਤੰਦ 부জে ਉਸ ਇੱਕ ਹੀ ਤਹਿਰ ਅੰਦਰ ਕਿਸੇ ਦੇ ਵਾਸਤੇ ਸ਼ਾਇਦ ਬਿਰਖ ਬਣਾ ਮੈਂ ਵੀ ਇਸੇ ਉਮੀਦ ਤੇ ਥਲ ਵਿੱਚ ਖੜਾ ਦੁਪਹਿਰ ਅੰਦਰ ਸਮੇ ਦੇ ਦੰਦਿਆਂ ਨੂੰ ਆਂਦਰਾ ਚੋਲ ਜਾ ਕੇ ਉੱਡੀਕ ਤੇਰੀ ਕਰਾਂ ਤੇਜ਼ ਚਲਦੇ ਪਹਿਰ ਅੰਦਰ ਹੁਣ ਇਸ ਦੀ ਕਬਰ ਬਣਾਇਓ ਕਿਸੇ ਘਣੀ ਛਾਵੇਂ ਹੁਣ ਇਸ ਦੀ ਕਬਰ ਬਣਾਇਓ ਕਿਸੇ ਘਣੀ ਛਾਵੇਂ ਵਿਚਾਰਾ ਮਰ ਤਾ ਗਿਆ ਝੁਲਸ ਕੇ ਦੁਪਹਿਰ ਅੰਦਰ ਮੈਂ ਥਮ ਦਾ ਝੁਲਸ ਗਿਆ ਅਸਤ ਹੁੰਦੇ ਸੂਰਜ ਨੂੰ ਮੈਂ ਥਮ ਦਾ ਝੁਲਸ ਗਿਆ ਅਸਤ ਹੁੰਦੇ ਸੂਰਜ ਨੂੰ ਉਹ ਫੇਰ ਵੀ ਗਰਕ ਗਿਆ ਨੇਰਿਆਂ ਦੇ ਸ਼ਹਿਰ ਅੰਦਰ ਅਸਾਂ ਤਾਂ ਡੁੱਬ ਕੇ ਸਦਾ ਖੂਨ ਵਿੱਚ ਲਿਖੀ ਏ ਗਜ਼ਲ ਅਸਾਂ ਤਾਂ ਡੁੱਬ ਕੇ ਸਦਾ ਖੂਨ ਵਿੱਚ ਲਿਖੀ ਏ ਗਜ਼ਲ ਉਹ ਹੋਰ ਹੋਣਗੇ ਲਿਖਦੇ ਨੇ ਜਿਹੜੇ ਬਹਿਰ ਅੰਦਰ वो होर हो लिखते ने जड़े बहर अंदर धनवाद अगली गजल है जिस सूली का इंतजाम नहीं जिस सूली का इंतजाम नहीं यार ऐसा कित निजाम नहीं मैं ता सूरज हाँ छुप के भी बलदा मैं ता सूरज हांुप के भी बलदा शहर की शाम मेरी शाम नहीं तू मेरी नम नजर ना देख के डर तू मेरी नम नजर ना देख के डर मेरे हंजुआ ਤੇਰਾ ਨਾਮ ਨਹੀਂ ਮੇਰੀ ਮਿੱਟੀ ਚੋਂ ਫੁੱਲ ਖਿੜਦੇ ਨੇ ਮੇਰੀ ਮਿੱਟੀ ਚੋਂ ਫੁੱਲ ਖਿੜਦੇ ਨੇ ਮੈਨੂੰ ਤਾਂ ਮਰ ਕੇ ਵੀ ਆਰਾਮ ਨਹੀਂ ਐ ਲੈ ਕੁਝ ਹੋਰ ਦਰਦ ਗੀਤਾਂ ਲਈ ਐ ਲੈ ਕੁਝ ਹੋਰ ਦਰਦ ਗੀਤਾਂ ਲਈ इस तो कोई इनाम नहीं इस तो कोई इनाम नहीं धनवाद अगली गजल है बलदा खत्म हां बस शाम तीख हां बलदा बिरख हां खत्म हां बस शाम तीख ਫੇਰ ਵੀ ਕਿਸੇ ਬਹਾਰ ਦੀ ਕਰਦਾ ਉਡੀਕ ਹਾਂ ਮੈਂ ਤਾਂ ਨਹੀਂ ਰਹਾਗਾ ਮੇਰੇ ਗੀਤ ਰਹਿਣਗੇ ਮੈਂ ਤਾਂ ਨਹੀਂ ਰਹਾਗਾ ਮੇਰੇ ਗੀਤ ਰਹਿਣਗੇ ਪਾਣੀ ਨੇ ਮੇਰੇ ਗੀਤ ਮੈਂ ਪਾਣੀ ਤੇ ਲੀਕ ਹਾਂ ਜਿਸ ਨਾਲੋਂ ਮੈਨੂੰ ਚੀਰ ਕੇ ਵੰਝਲੀ ਬਣਾ ਲਿਆ ਕੁਦਿਸ ਨਾਲੋਂ ਮੈਨੂੰ چیر ਕੇ ਵੰਝਲੀ ਬਣਾ ਲਿਆ ਵੰਝਲੀ ਦੇ ਰੂਪ ਵਿੱਚ ਮੈਂ ਉਸ ਜੰਗਲ ਦੀ ਚੀਕ ਹਾਂ ਅੱਗ ਦਾ ਸਫਾ ਹੈ ਉਸ ਤੇ ਮੈਂ ਫੁੱਲਾਂ ਦੀ ਸਤਰ ਹਾਂ ਅੱਗ ਦਾ ਸਫਾ ਹੈ ਉਸ ਤੇ ਮੈਂ ਫੁੱਲਾਂ ਦੀ ਸਤਰ ਹਾਂ ਉਹ ਬਹਿਸ ਕਰ ਰਹੇ ਨਹੀਂ गलत हां कि ठीक हां वो बहस कर रहे ने गलत हां कि ठीक हां धन्यवाद अगली गजल है कुछ किया तोरा जरेगा कि चुप रहा था की कहेंगी कुछ किया तोरा जरेगा कि ਤੂੰ ਪ੍ਰਿਹਰ ਤਾਂ ਸ਼ਮਾਂ ਤਾਂ ਕੀ ਕਹਿਣਗੀ ਗੀਤ ਦੀ ਮੌਤ ਇਸ ਰਾਤ ਜੇ ਹੋ ਗਈ ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੀ ਇਸ ਅਦਾਲਤ ਚ ਬੰਦੇ ਬਿਰਖ ਹੋ ਗਏ ਇਸ ਅਦਾਲਤ ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ ਅਖੂਇਨਾਂ ਨੂੰ ਜਿਹੜੇ ਘਰੇ ਜਾਣ ਹੋਣਾ ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ ਯਾਰ ਮੇਰੇ ਜੋ ਇਸ ਸਾਸਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ ਯਾਰ ਮੇਰੇ ਜੋ ਇਸ ਸਾਸਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ ਜੇ ਮੈਂ ਚੁੱਪ ਹੀ ਰਿਆ ਜੇ ਮੈਂ ਕੁਝ ਨਾ ਕਿਹਾ ਬਣ ਕੇ ਰੁਹਾ ਸਦਾ ਫਟਕਦੇ ਰਹਿਣਗੇ ਜੋ ਬਦੇ ਸਾਂਚ ਰੁੱਲਦੇ ਨੇ ਰੋਜੀ ਲਈ ਜੋ ਬਦੇ ਸਾਂਚ ਰੁੱਲਦੇ ਨੇ ਰੋਜੀ ਲਈ ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ ਕੁਝ ਤਾਂ ਸੇਖਣਗੇ ਮਾਂ ਦੇ ਸਿਵੇ ਦੀ ਅਗਨ ਬਾਕੀ ਕਬਰਾਂ ਦੇ ਰੁਖੇਟ ਜਾ ਬਹਿਣਗੇ ਕੀਏ ਇਨਸਾਫ ਹੌਮੈਂ ਦੇ ਪੁੱਤ ਕਰਨਗੇ ਕੀਏ ਖਾਮੂਸ਼ ਪੱਥਰ ਦੇ ਬੁੱਤ ਕਰਨਗੇ ਜੋ ਸਲੀਬਾਂ ਤੇ ਟੰਗੇ ਨੇ ਲੱਥਣੇ ਨਹੀਂ ਰਾਜ ਬਦਲਣਗੇ ਸੂਰਜ ਚੜਨ ਲੈਣਗੇ ये जो रंगा चितरे ने खुर जा मरमर च उकरे ने मिट जानगे, बलदे हथा ने जेड़े हवा विच लिखे हरफ ओई हमेशा लिखे भी शायद मेरा अपना वहम है कोई दीवा जगेगा मेरी कबर ते ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ ਜੇ ਹਵਾ ਇਹ ਰਹੀ ਕਬਰਾਂ ਉੱਤੇ ਤਾਂ ਕੀ ਸਭ ਘਰਾਂ ਚ ਵੀ ਦੀਵੇ ਬੁਝੇ ਰਹਿਣਗੇ ਸਭ ਘਰਾਂ ਚ ਵੀ ਦੀਵੇ ਬੁਝੇ ਰਹਿਣਗੇ ਧੰਨਵਾਦ ਅਗਲੀ ਗਜ਼ਲ ਕਬੂਲ ਨੇਰ ਕਰੇਗਾ ਨਾ ਰੋਸ਼ਨੀ ਮੈਨੂੰ ਕਬੂਲ ਨੇਰ ਕਰੇਗਾ ਨਾ ਰੌਸ਼ਨੀ ਮੈਨੂੰ ਅਜੀਬ ਮੋੜ ਤੇ ਮਾਰੇਗੀ ਜ਼ਿੰਦਗੀ ਮੈਨੂੰ ਨਦੀ ਦੇ ਪਾਰ ਸੁਣੀ ਕੂਕ ਦੀ ਜੋ ਰਾਤ ਗਈ ਨਦੀ ਦੇ ਪਾਰ ਸੁਣੀ ਕੂਕ ਦੀ ਜੋ ਰਾਤ ਗਈ ਹਟੇਗੀ ਡੋਬ ਕੇ ਆਖਰ ਉਹ ਬੰਸਰੀ ਮੈਨੂੰ કરી ہزار ਜੋ ਰੰਗ ਇੱਕ ਲਹੂ ਦੇ ਕਤਰੇ ਦੇ ਮਿਲੀ ਨਾ ਤੇਗ ਕਲਮ ਨਾਰ ਨਾ ਨਦੀ ਮੈਨੂੰ ਮੇਰੀ ਸਵੇਰ ਤਾਂ ਹੁਣ ਸ਼ਾਮ ਹੋ ਗਈ ਹੋਣੀ ਪਛਾਣ ਵੀ ਨਾ ਸਕਾਂਗਾ ਜੇ ਹੁਣ ਮਿਲੀ ਮੈਨੂੰ ਮੈਂ ਪਿਛਲੇ ਜਨਮ ਚ ਅੱਗ ਬਣ ਕੇ ਸਾੜੀ ਹੋਣਗੇ ਫੁੱਲ ਮੈਂ ਪਿਛਲੇ ਜਨਮ ਚ ਅੱਗ ਬਣ ਕੇ ਸਾੜੀ ਹੋਣਗੇ ਫੁੱਲ ਕਿ ਜੂਨ ਫੁੱਲ ਦੀ ਇਹ ਸੇ ਲਈ ਮਿਲੀ ਮੈਨੂੰ ਜੋ ਤਪ ਦੇ ਥਲ ਚ ਬਰਸ ਜਾਂਦੀ ਬਣ ਕੇ ਦਰਦ ਦਾ ਮੀ ਜੋ ਤਪ ਦੇ ਥਲ ਚ ਬਰਸ ਜਾਂਦੀ ਬਣ ਕੇ ਦਰਦਦਾਰੀ ਬਹੁਤ ਮੈਂ ਰੋਇਆ ਨਾ ਆਈ ਉਹ ਸ਼ਾਇਰੀ ਮੈਨੂੰ ਬਹੁਤ ਮੈਂ ਰੋਇਆ ਨਾ ਆਈ ਉਹ ਸ਼ਾਇਰੀ ਮੈਨੂੰ ਤਨਵੰਗ ਅਗਲੀ ਗਜ਼ਲ ਹੈ ਸ਼ਹਿਰ ਈਂ ਤਖਦਾਰਿਆ ਦੋ ਚਾਰ ਦਿਨ ਜੀ ਹੋਰ ਸ਼ਹਿਰ ਏਂ ਟਕਦਾਰ ਰਹਾ ਦੋ ਚਾਰ ਦਿਨ ਜਈ ਹੋਰ ਅਗ ਚੁੰਮੇਗੀ ਤੇਰੀ ਕੈਨਵਸ ਦੇ ਚਿੜੀਆਂ ਮੋਰ ਮੈਂ ਤਾਂ ਬਸ ਇਹਨਾ ਕਿਹਾ ਸੀ ਨਾ ਜਲਾਓ ਫੁੱਲ ਮੈਂ ਤਾਂ ਬਸ ਇਹਨਾ ਕਿਹਾ ਸੀ ਨਾ ਜਲਾਓ ਫੁੱਲ ਅਗ ਮੈਨੂੰ ਫੜ ਕੇ ਲੈ ਗਈ ਕੈ ਕਿ ਚੋਰ ਚੋਰ ਰਾਤ ਮੇਰੀ ਹੇ ਕੁੱਤੇ ਲਿਖ ਗਈ ਸੰਗੀਨ ਬੰਦਾ ਬਣ ਜਾ ਪਾਣੀਆਂ ਪੱਥਰ ਨਾ ਸਾਡੇ ਖੋਰ ਮੇਰੇ ਤੋਂ ਕੀ ਪੁੱਛਦੇ ਹੋ ਮੈਂ ਤਾਂ ਕੇਵਲ ਗੂੰਜੇ ਗੋਲੀ ਵੀ ਕਿਸੇ ਹੋਰ ਮਾਰੀ ਮਰਿਆ ਵੀ ਕੋਈ ਹੋਰ ਸ਼ਹਿਰ ਦੇ ਹਰਫਾਂ ਨੂੰ ਹੀ ਕਰਦੇ ਰਹੇ ਉਠੀਕ ਸ਼ਹਿਰ ਦੇ ਹਰਫਾਂ ਨੂੰ ਹੀ ਕਰਦੇ ਰਹੇ ਉਠੀਕ ਸ਼ਹਿਰ ਵਿੱਚ ਵਧਦਾ ਗਿਆ ਮੈਲੀ ਨਦੀ ਦਾ ਸ਼ੋਰ ਸ਼ਹਿਰ ਵਿੱਚ ਵਧਦਾ ਗਿਆ ਮੈਲੀ ਨਦੀ ਦਾ ਸ਼ੋਰ ਤਨਵਾਦ ਅਗਲੀ ਗਜ਼ਲ ਹੈ ਲੱਗੀ ਜੇ ਤੇਰੇ ਕਾਲਜੀ ਹਲੇ ਛੁਰੀ ਨਹੀਂ ਲੱਗੀ ਜੇ ਤੇਰੇ ਕਾਲਜੀ ਹਲੇ ਛੁਰੀ ਨਹੀਂ ਇਹ ਨਾ ਸਮਝ ਕੇ ਸ਼ਹਿਰ ਦੀ ਹਾਲਤ ਬੁਰੀ ਨਹੀਂ ਵਜਦਾ ਬਸੰਤ ਰਾਗ ਹੈ ਜੇਰੇਡੀਉ ਤੋ ਰੋਜ਼ ਵਜਦਾ ਬਸੰਤ ਰਾਗ ਹੈ ਜੇ ਰੇਡੀਓ ਤੋ ਰੋਜ਼ ਮਤਲਬ ਨਾ ਲੈ ਕੇ ਪੌਣ ਖਿਜ਼ਾਂ ਦੀ ਤੁਰੀ ਨਹੀਂ ਕੁਝ ਲੋਕ ਸਮਝਦੇ ਨੇ ਬਸ ਇਨਾ ਕੁ ਰਾਗ ਨੂੰ ਕੁਝ ਲੋਕ ਸਮਝਦੇ ਨੇ ਬਸ ਇਨਾ ਕੁ ਰਾਗ ਨੂੰ ਸੋਨੇ ਦੀ ਜੀ ਹੈ ਬੰਸਰੀ ਤਾਂ ਬੇਸੁਰੀ ਨਹੀਂ ਹਰ ਵਕਤ ਖੁਰਦੀ ਜਾਪਦੀ ਹੈ ਭਾਵੇਂ ਫਿਰ ਵੀ ਹਰ ਵਕਤ ਖੁਰਦੀ ਜਾਪਦੀ ਹੈ ਭਾਵੇਂ ਫਿਰ ਵੀ ਪਾਣੀ ਚਟਿੱਕੀ ਚੰਦੀ ਅਜ ਤੱਕ ਖੁਰੀ ਨਹੀਂ ਪਾਣੀ ਚਟਿੱਕੀ ਚੰਦੀ ਅਜ ਤੱਕ ਖੁਰੀ ਨਹੀਂ ਧੰਨਵਾਦ ਅਗਲੀ ਗ਼ਜ਼ਲ ਹੈ ਝੀਲ ਵਿੱਚ ਸੁੱਟੀ ਤਾਂ ਡੁੱਬ ਹੀ ਜਾਏਗੀ ਹਰ ਇੱਕ ਕਿਤਾਬ ਝੀਲ ਵਿੱਚ ਸੁੱਟੀ ਤਾਂ ਡੁੱਬ ਹੀ ਜਾਏਗੀ ਹਰ ਇੱਕ ਕਿਤਾਬ ਲਫ਼ਜ਼ ਯੁੱਗ ਯੁੱਗ ਤੀਕ ਸੰਭਣ ਦਿਲ ਦੇ ਦਰਿਆਵਾਂ ਦੇ ਆਬ ਅੱਗ ਚ ਨਾ ਸਾੜੋ के हर एक दिल है एक ऐसी किताब जिस जिसकी हर एक सतर डाली, जिस था हर अखर गुलाब छो बिना ही हो गई बेलिश्क उस शोधी दे केस छो बिना ही हो गई ਬੇਲਿਸ਼ਕ ਉਸ ਸ਼ੋਦੀ ਦੇ ਕੇਸ ਡਾਲ ਤੇ ਮੁਰਝਾ ਗਿਆ ਹੈ ਉਸ ਦੇ ਹਿੱਸੇ ਦਾ ਗੁਲਾਬ ਰੇਤ ਤੇ ਬਾਬਰ ਦਾ ਸੀ ਰੂਹਾਂ ਤੇ ਉਸ ਦਾ ਰਾਜ ਸੀ ਰੇਤ ਤੇ ਬਾਬਰ ਦਾ ਸੀ ਰੂਹਾਂ ਤੇ ਉਸ ਦਾ ਰਾਜ ਸੀ ਉਹ ਜੋ ਅਕਸਰ ਆਖਦਾ ਸੀ ਛੇੜ ਮਰਦਾਨੇ ਰਬਾਬ ਉਹ ਕਿ ਜੋ ਲਫ਼ਜ਼ਾਂ ਦੀ ਖੇਤੀ ਹੀ ਸਦਾ ਕਰਦੇ ਰਹੇ ਉਹ ਕਿ ਜੋ ਲਫ਼ਜ਼ਾਂ ਦੀ ਖੇਤੀ ਹੀ ਸਦਾ ਕਰਦੇ ਰਹੇ ਉਨ੍ਹਾਂ ਲਈ ਦੋ ਲਫ਼ਜ਼ ਹੀ ਸਨ ਕੀ ਸੀ ਬਾਬਰ ਕੀ ਸੀ ਰਬਾਬ ਇਸ ਦਾ ਹਰੀਕ ਵਰਕਾ ਜਿਵੇਂ ਬਾਰੀ ਦੇ ਵਿੱਚ ਅਸਮਾਨ ਹੈ ਇਸ ਦਾ ਹਰ ਹਰ ਵਰਕਾ ਜਿਵੇਂ ਬਾਰੀ ਦੇ ਵਿੱਚ ਅਸਮਾਨ ਹੈ ਐ ਜ਼ਰਾ ਤੱਕਣਾ ਛਪੀ ਇਹ ਮੇਰੀ ਗਜ਼ਲਾਂ ਦੀ ਕਿਤਾਬ ਐ ਜ਼ਰਾ ਤੱਕਣਾ ਛਪੀ ਇਹ ਮੇਰੀ ਗਜ਼ਲਾਂ ਦੀ ਕਿਤਾਬ ਧੰਨਵਾਦ ਅਗਲੀ ਗਜ਼ਲ ਹੈ ਉਹ ਲੋਕ ਜੋ ਇਸ ਸ਼ਹਿਰ ਚੋਂ ਅਤ੍ਰਿਪਤ ਗਏ ਨਹੀਂ ਉਹ ਲੋਕ ਜੋ ਇਸ ਸ਼ਹਿਰ ਚੋਂ ਅਤ੍ਰਿਪਤ ਗਏ ਨਹੀਂ ਹਾਲੇ ਵੀ ਮੇਰੇ ਖੂਨ ਦੇ ਵਿੱਚ ਸੁਲਗੇ ਰਹੇ ਨੇ ਲੱਤਾਂ ਨੇ ਜਦੋਂ ਚਾਰ ਤਾਂ ਕਿਉਂ ਗੋੜ ਨਾ ਜਾਏਗੀ ਦਫ਼ਤਰ ਚ ਪਈ ਮੇਜ਼ ਇਹੋ ਸੋਚ ਰਹੇ ਨੇ ਉਫੇਰ ਕਦੀ ਹੋਕੇ ਹਰੇ ਝੂਮ ਨਾ ਝੂਮ ਸਕੇ ਨਾ ਉਫੇਰ ਕਦੀ ਹੋਕੇ ਹਰੇ ਝੂਮ ਸਕੇ ਨਾ ਉਬਿਰਕ ਕੇ ਜੋ ਕੁਰਸੀਆਂ ਦੇ ਜੂਨ ਪਏ ਨੇ ਫੁੱਟਦਾ ਹੈ ਕੋਈ ਪੱਤਾ ਜਿਵੇਂ ਆਉਂਦਾ ਹੈ ਖਤ ਕੋਈ ਫੁੱਟਦਾ ਹੈ ਕੋਈ ਪੱਤਾ ਜਿਵੇਂ ਆਉਂਦਾ ਹੈ ਖਤ ਕੋਈ ਕੁਝ ਲੋਕਾਂ ਦੇ ਪੁੰਗਾਰੇ ਪਰਦੇਸ ਗਏ ਨੇ ਰਾਹਾਂ ਚ ਕੋਈ ਹੋਰ ਹੈ ਚਾਹਾਂ ਚ ਕੋਈ ਹੋਰ ਰਾਹਾਂ ਚ ਕੋਈ ਹੋਰ ਹੈ ਚਾਹਾਂ ਚ ਕੋਈ ਹੋਰ ਬਾਹਾਂ ਚ ਕਿਸੇ ਹੋਰ ਦੀਆਂ ਬਿਖਰੇ ਪਏ ਨੇ ਬਣ ਜਾਣਗੇ ਮੋਮਬੱਤੀਆਂ ਜਿਹੀ ਐਵੀ ਕਰਾਂ ਵਿੱਚ ਬਣ ਜਾਣਗੇ ਮੋਮਬੱਤੀਆਂ ਜਿਹੀ ਐਵੀ ਕਰਾਂ ਵਿੱਚ ਇਹ ਚਿਹਰੇ ਕਿ ਜੋ ਸ਼ਹਿਰ ਦੇ ਵਿੱਚ ਚੰਨਾ ਜਿਹੀ ਨੇ ਇਹ ਚਿਹਰੇ ਕਿ ਜੋ ਸ਼ਹਿਰ ਦੇ ਵਿੱਚ ਚੰਨਾ ਜਿਹੀ ਨੇ ਧੰਨਵਾਦ ਅਗਲੀ ਗਜ਼ਲ ਇਕ ਤੂੰ ਨਹੀਂ ਸਿਯੁਗਮਣਾ ਉਮਰਾਂ ਦੇ ਮੋੜ ਤੇ ਇਕ ਤੂੰ ਨਹੀਂ ਸਿਯੁਗਮਣਾ ਉਮਰਾਂ ਦੇ ਮੋੜ ਤੇ ਖਿੜ ਨਹੀਂ ਸੀ ਗੁਲ ਹਜ਼ਾਰ ਚੰਨ ਚੜ ਨਹੀਂ ਸੀ ਹੋਰ ਤੇ ਮੈਂ ਤਾਂ ਬਹੁਤ ਸੰਭਾਲਿਆ ਪਰ ਸ਼ਾਮ ਪੈ ਗਈ ਮੈਂ ਤਾਂ ਬਹੁਤ ਸੰਭਾਲਿਆ ਪਰ ਸ਼ਾਮ ਪੈ ਗਈ ਵਿਛੜਨ ਦਾ ਵਕਤ ਆ ਗਿਆ ਗਰਦਿਸ਼ ਦੇ ਜ਼ੋਰ ਤੇ ਇੱਕ ਬੰਸਰੀ ਦੀ ਹੇਕ ਕੀ ਦੁਨੀਆਂ ਨੂੰ ਰੋਕਦੀ ਨਦੀਆਂ ਦਾ ਕਿਹੜਾ ਜ਼ੋਰ ਸੀ ਨਦੀਆਂ ਦੀ ਤੋਰ ਤੇ ਨੱਚਣਾ ਤਾਂ ਕੀ ਸੀ ਉਸਨੇ ਦੋ ਪਲ ਚ ਖੁਰ ਗਿਆ ਕਣੀਆਂ ਕੀ ਚਾਰ ਡਿੱਗੀਆਂ ਮਿੱਟੀ ਦੇ ਮੂਰਤੇ ਜ਼ੰਜੀਰ ਹੈ ਜ਼ੰਜੀਰ ਨੂੰ ਚਾਂਜਰ ਨਾ ਸਮਝਣਾ ਜ਼ੰਜੀਰ ਹੈ ਜ਼ੰਜੀਰ ਨੂੰ ਚਾਂਜਰ ਨਾ ਸਮਝਣਾ ਹੰਝੂਆਂ ਦੇ ਨਾਲ ਉਕਰਿਆ ਸੀ ਬੋਰ ਬੋਰ ਤੇਰੇ ਪਰਾਈ ਹੋਣ ਦੀ ਕਿਉਂ ਰਾਤ ਇੰਨੀ ਚੁੱਪ ਉੱਠਾਂ ਤੜਪ ਤੜਪ ਕੇ ਇਕ ਕੰਗਣ ਦੇ ਸ਼ੋਰ ਤੇ ਸੂਰਜ ਤਲੀ ਤੇ ਰੱਕੇ ਮੈਂ ਜਿੱਥੇ ਉਡੀਕਿਆ ਸੂਰਜ ਤਲੀ ਤੇ ਰੱਕੇ ਮੈਂ ਜਿੱਥੇ ਉਡੀਕਿਆ ਤੇਰੀ ਖਬਰ ਵੀ ਆਈ ਨਾ ਕਦੇ ਉਸ ਮੂੜ ਤੇ ਤੇਰੀ ਖਬਰ ਵੀ ਆਈ ਨਾ ਕਦੇ ਉਸ ਮੁਰਦੇ ਤਨਵੰਦ ਅਗਲੀ ਗਜ਼ਲੈ ਮੇਰੇ ਚਿਰਾਗ ਬੁਝਾ ਕੇ ਹਵਾ ਨੇ ਰੋਣਾ ਸੀ ਮੇਰੇ ਚਿਰਾਗ ਬੁਝਾ ਕੇ ਹਵਾ ਨੇ ਰੋਣਾ ਸੀ ਤਮਾਸ਼ਾ ਵੀ ਮੇਰੇ ਹੀ ਨਗਰ ਚ ਹੋਣਾ ਸੀ ਅਸੀਂ ਤਾਂ ਮਰਨ ਦਿੱਤਾ ਉਸ ਨੂੰ ਸਾਹਮਣੇ ਆਪਣੇ ਖਬਰ ਪੜੀ ਤਾਂ ਅਸੀਂ ਕੀ ਉਦਾਸ ਹੋਣਾ ਸੀ ਉਹ ਆਪਣੀ ਹੋਂਦ ਦੇ ਜੰਗਲ 'ਚ ਉਲਝ ਅਸਤ ਹੋ ਗਏ ਉਹ ਆਪਣੀ ਹੋਂਦ ਦੇ ਜੰਗਲ 'ਚ ਉਲਝ ਅਸਤ ਹੋ ਗਏ ਜਿਨ੍ਹਾਂ ਉਦੈ ਹੀ ਸਲੀਬਾਂ ਤੇ ਚੜ ਕੇ ਹੋਣਾ ਸੀ ਹਵਾ ਵੀ ਵਗਦੀ ਹੈ ਅੱਜਕੱਲ ਤਾਂ ਤੋਂ ਮਤਾਂ ਵਰਗੀ ਹਵਾ ਵੀ ਵਗਦੀ ਹੈ ਅੱਜ ਕੱਲ ਤਾਂ ਤੋਂ ਮਤਾਂ ਵਰਗੀ ਤੂੰ ਹਾਦਸੇ ਤੋਂ ਜ਼ਰਾ ਫਰਕ ਤੇ ਖੜੂਣਾ ਸੀ ਉਹ ਤੇਰਾ ਦਿਲ ਨਾ ਸਹੀ ਖੁਦਕੁਸ਼ੀ ਦੀ ਝੀਲ ਸਹੀ ਮੈਂ ਤਪ ਦੇ ਜਿਸਮ ਨੂੰ ਆਖਰ ਕਿਤੇ ਡਬੋਣਾ ਸੀ ਮੇਰੇ ਤਾਂ ਸੀਨੇ 'ਚ ਅੱਗ ਹੈ ਇਹ ਚੁਲ ਸਜਾਵੇਗਾ ਮੇਰੇ ਤਾਂ ਸੀਨੇ 'ਚ ਅੱਗ ਹੈ ਇਹ ਚੁਲ ਸਜਾਵੇਗਾ ਇਹ পুষ্পਹਾਰ ਕਿਸੇ ਹੋਰ ਲਈ ਪਰੋਣਾ ਸੀ ਕਿਤੇ ਜੇ ਵਕਤ ਦੀ ਰਗ ਰਗ 'ਚ ਜ਼ਰਨਾਂ ਕੁਲਦਾ ਮੇਰੀ ਗਜ਼ਲ 'ਚ ਵੀ ਫੁੱਲਾਂ ਦਾ ਜ਼ਿਕਰ ਹੋਣਾ ਸੀ ਮੇਰੀ ਗਜ਼ਲ ਚ ਵੀ ਫੁੱਲਾਂ ਦਾ ਜ਼ਿਕਰ ਹੋਣਾ ਸੀ ਧੰਨਵਾਦ ਇਹ ਗਜ਼ਲ ਹੈ ਕੁੰਡਾ ਜਿੰਦਾ ਮਾਰ ਕੇ ਬੂਹਾ ਟੋਇਆ ਸੀ ਕੁੰਡਾ ਜਿੰਦਾ ਮਾਰ ਕੇ ਬੂਹਾ ਟੋਇਆ ਸੀ ਉੱਤੇ ਜੀ ਆਇਆਂ ਨੂੰ ਲਿਖਿਆ ਹੋਇਆ ਸੀ ਵਾਇਲਨ ਦਾ ਗਾਜ਼ੂ ਫੇਰ ਰਿਹਾ ਸੀ ਸਿੱਖਾਂ ਤੇ ਵਾਇਲਨ ਦਾ ਗਾਜ਼ ਫੇਰ ਰਿਹਾ ਸੀ ਸਿੱਖਾਂ ਤੇ ਜੇਲ੍ਹ ਚ ਇੱਕ ਸਾਜੰਦਾ ਡੱਕਿਆ ਹੋਇਆ ਸੀ ਬੈਲਨ ਸਾਡੀ ਧੌਣ ਤੋਂ ਸੀਸ ਉਡਾ ਦਿੱਤਾ ਪਿੱਛੋਂ ਉਸਦੇ ਖਾਤਰ ਹਾਰ ਪੁਰੋਇਆ ਸੀ ਇੰਨੀ ਸੋਹਣੀ ਕਬਰ ਕਿਸੇ ਨੇ ਦੇਖੀ ਹੈ ਇੰਨੀ ਸੋਹਣੀ ਕਬਰ ਕਿਸੇ ਨੇ ਦੇਖੀ ਹੈ ਤਨ ਜਿੰਦਾ ਸੀ ਤਨ ਅੰਦਰ ਮਨ ਮੋਇਆ ਸੀ ਅਥਰੂ ਟੈਸਟ ਟਿਊਬ ਚ ਪਾ ਕੇ ਵੇਖਾਂਗੇ ਅਥਰੂ ਟੈਸਟ ਟਿਊਬ ਚ ਪਾ ਕੇ ਵੇਖਾਂਗੇ ਕੱਲ ਰਾਤੀ ਤੂੰ ਕਿਸ ਮਹਿਬੂਬ ਨੂੰ ਰੋਇਆ ਸੀ ਕੱਲ ਰਾਤੀ ਤੂੰ ਕਿਸ ਮਹਿਬੂਬ ਨੂੰ ਰੋਇਆ ਸੀ ਤਨਵੰਦ ਲੀਓ ਜ਼ਲੈਂ ਕਿਸੇ ਦਾ ਸੂਰਜ ਕਿਸੇ ਦਾ ਦੀਵਾ ਕਿਸੇ ਦਾ ਤੀਰ ਕਮਾਨ ਕਿਸੇ ਦਾ ਸੂਰਜ ਕਿਸੇ ਦਾ ਦੀਵਾ ਕਿਸੇ ਦਾ ਤੀਰ ਕਮਾਨ ਸਾਡੀ ਅੱਖ ਚੋਂ ਡਿੱਗਦਾ ਹੰਝੂ ਸਾਡਾ ਚੋਣ ਨਿਸ਼ਾਨ ਤਾਨ ਸੰਤੋਂ ਬਾਪ ਦਾ ਬਦਲਾ ਬੈਜੂ ਲੈਣ ਗਿਆ ਤਾਨ ਸੁਣੀ ਤਾਂ ਕਿਰ ਗਈ ਹੱਥੋਂ ਹੰਝੂ ਬਣ ਕਿਰਪਾਨ ਕਾਲੀ ਰਾਤ ਵਿਵਰਾਨੇ ਟਿੱਲੇ ਇਦਾਂ ਵਰਸੇ ਮੀਂਹ ਜੇ ਕੋਈ ਅਦਖੜ ਔਤ ਜਨਾਨੀ ਨਾਵੇ ਵਿੱਚ ਸ਼ਮਸ਼ਾਨ ਰਾਤ ਟਿੱਕੀ ਵਿੱਚ ਰੋਵੇ ਸ਼ਾਇਰ ਜਾਨ ਲੱਕੜ ਦਾ ਖੂ ਦੋਹਾ ਉੱਤੇ ਹੱਸੀ ਜਾਵੇ ਅੱਜ ਦਾ ਜਗ ਜਹਾਨ ਟਿੰਡਾਂ ਦੇ ਵਿੱਚ ਗੁਟਕੂ ਬੋਲੇ ਕਦੀ ਨਾ ਚੱਲੇ ਖੂ ਟੰਡਾਂ ਵਿੱਚ ਮੇਰੇ ਬੱਚੜੇ ਸੁੱਤੇ ਬੱਚੜਿਆਂ ਵਿੱਚ ਜਾਨ ਤੁਖਦੀ ਤਰਤੀ ਤਪਦੇ ਪੰਡੇ ਸੜਦੇ ਰੱਬ ਦੇ ਜੀ ਤੁਖਦੀ ਤਰਤੀ ਤਪਦੇ ਪੰਡੇ ਸੜਦੇ ਰੱਬ ਦੇ ਜੀ ਸ਼ਾਇਦ ਉਹੀ ਰੱਬ ਹੈ ਜਿਹੜਾ ਚੁੱਪ ਲਿਸ਼ਕੇ ਅਸਮਾਨ ਸ਼ਾਇਦ ਉਹੀ ਰਬ ਹੈ ਜਿਹੜਾ ਚੁੱਪ ਲਿਸ਼ਕੇ ਅਸਮਾਨ ਧੰਨਵਾਦ ਅਗਲੀ ਗਜ਼ਲ ਪਿੰਡ ਜਿਨਾਂ ਦੇ ਗੱਡੇ ਚੱਲਣ ਹੁਕਮ ਅਤੇ ਸਰਦਾਰੀ ਪਿੰਡ ਜਿਨਾਂ ਦੇ ਗੱਡੇ ਚੱਲਣ ਹੁਕਮ ਅਤੇ ਸਰਦਾਰੀ ਸ਼ਹਿਰ ਚਾਕੇ ਬਣ ਜਾਂਦੇ ਨਹੀਂ બસ ਦੀ ਇੱਕ ਸਵਾਰੀ ਜਾਂ ਤਾਂ ਫੌਜੀ ਮਰ ਗਿਆ ਹੋਣਾ ਜਾਂ ਕੋਈ ਹੋਰ ਖੁਆਰੀ ਪਿੰਡ ਚ ਲੋਕੀਂ ਡਰ ਜਾਂਦੇ ਜੇ ਖਤ ਆਵੇ ਸਰਕਾਰੀ ਕਾਲੇ ਧੰਦੇ ਚਿੱਟੇ ਸਿੱਕੇ ਚੜ ਗਏ ਵਪਾਰੀ ਮੰਦਰ ਵਿੱਚ ਮੁਸਕਾਈ ਜਾਵੇ ਦੇਵੀ ਕ੍ਰਿਸ਼ਨ ਮੂਰਾਰੀ ਬਾਹੇ ਚੂੜਾ ਹੱਥੀ ਮਹਿੰਦੀ ਸਿਰ ਸੂਹੀ ਫੁਲਕਾਰੀ ਕੰਨੀ ਕਾਂਟੇ ਨੈਣੀ ਕਜਲਾ ਕਜਲੇ ਵਿੱਚ ਲਾਚਾਰੀ ਬਿਰਦ ਮਰੇ ਤਾਂ ਕਬਰ ਤੇ ਉੱਗੇ ਕਿਕਰ ਜਾਂ ਕੰਡਿਆਰੀ ਅਗ ਤੇ ਦੁੱਧ ਦੇ ਫੁੱਲ ਖਿੜਦੇ ਨੇ ਜਿੱਥੇ ਮਰੇ ਕੁਆਰੀ ਮਨ ਮਰਿਆ ਤਾਂ ਸੋਗ ਨਾ ਕੀਤਾ ਨਾ ਰੋਈ ਰੂਵਾਰੀ ਤਨ ਟੱਠਾ ਤਾਂ ਸ਼ੋ ਦੇ ਯਾਰਾਂ ਕੂਕ ਗਜ਼ਬ ਦੀ ਮਾਰੀ ਰੀਤ ਨੇ ਉਦੀ ਰਤ ਚੂਸ ਲਈ ਪੌਣਾ ਰਾਖ ਖਿਲਾਰੀ ਰੇਤ ਨੇ ਉਧੀ ਰਤ ਚੂਸ ਲਈ ਪੌਣਾ ਰਾਖ ਖਿਲਾਰੀ ਹਾਲੇ ਤੀਕ ਖਿਲਾ ਵਿੱਚ ਗੂੰਜੀ ਜੱਗੇ ਦੀ ਕਿਲਕਾਰੀ ਹਾਲੇ ਤੀਕ ਖਿਲਾ ਵਿੱਚ ਗੂੰਜੀ ਜੱਗੇ ਦੀ ਕਿਲਕਾਰੀ ਧੰਨਵਾਦ ਅਗਲੀ ਗਜ਼ਲ ਨਾ ਸੂਰਜ ਦਾ ਪੰਛੀ ਨਾ ਕਿਰਨਾਂ ਦਾ ਚੰਬਾ ਕੋਈ ਇਹ ਨਾ ਸੁਨਾ ਬਨੇਰਾ ਨਾ ਹੋਵੇ ਨਾ ਸੂਰਜ ਦਾ ਪੰਛੀ ਨਾ ਕਿਰਨਾ ਦਾ ਚੰਬਾ ਕੋਈ ਇਹ ਨਾ ਸੁਨਾ ਬਨੇਰਾ ਨਾ ਹੋਵੇ ਕਿਸੇ ਵਸ ਦੇ ਵੇੜੇ ਚ ਆਵੇ ਕਦੇ ਵੀ ਨਾ ਉਹ ਰਾਤ ਜਿਸ ਦਾ ਸਵੇਰਾ ਨਾ ਹੋਵੇ ਇਹ ਨੀਉ ਦਾਸੀ ਹਨੇਰੇ ਦੀ ਵਲਗਣ ਇੰਨੀ ਉਦਾਸੀ ਹਨੇਰੇ ਦੀ ਵਲਗਣ ਇਹ ਬੇਅਰਥ ਪੌਣਾ ਇਹ ਬੇਅਰਥ ਜੰਗਲ ਇਹ ਬੇਨਕਸ਼ ਲੋਕਾਂ ਦਾ ਨੈਲਖ ਚੁਰਮਟ ਕਿਤੇ ਮੇਰੇ ਮਨ ਦਾ ਹਨੇਰਾ ਨਾ ਹੋਵੇ ਮੈਂ ਤੱਕਿਆ ਹੈ ਇੱਕ ਜ਼ਖਮੀ ਚੰਨ ਜਿਹਾ ਸੁਪਨਾ ਮੈਂ ਤੱਕਿਆ ਹੈ ਇੱਕ ਜ਼ਖਮੀ ਚੰਨ ਜਿਹਾ ਸੁਪਨਾ ਜੋ ਕੰਡਿਆਲੀ ਬਿਰਖਾਂ 'ਚ ਫਸਿਆ ਪਿਆਸੀ ਜ਼ਰਾ ਗੌਰ ਨਾਲ ਇਸ ਨੂੰ ਤੱਕ ਤਾਂ ਸਹੀ ਤੂੰ ਤੇਰਾ ਤਾਂ ਨਹੀਂ ਹੈ ਇਹ ਮੇਰਾ ਨਾ ਹੋਵੇ ਇਹ ਮਾਰੀ ਜਿਹੜੀ ਦਿਲ ਵਿੱਚ ਲਗਨ ਹੈ ਮੈਂ ਮੰਨਿਆ ਕਿ ਇਸ ਦੀ ਬੜੀ ਹੀ ਜਲਨ ਹੈ ਇਹ ਮਾੜੀ ਜੀ ਜਿਹੜੀ ਦਿਲ ਵਿੱਚ ਲਗਨ ਹੈ ਮੈਂ ਮੰਨਿਆ ਕਿਸ ਤੇ ਬੜੀ ਹੀ ਜਲਨ ਹੈ ਇਹਨੂੰ ਐਵੇਂ ਯਾਰੋ 부ਝਾ ਵੀ ਨਾ ਦੇਣਾ ਕਿਤੇ ਇਹ ਹੀ ਕੱਲ ਦਾ ਸਵੇਰਾ ਨਾ ਹੋਵੇ ਕਿਸੇ ਜੀਲ ਅੰਦਰ ਹਵਾਲਾ ਤੰਦਰ ਅਸੀਂ ਸਲਗਦੇ ਹਾਂ ਅਜੇ ਰਾਤ ਤੰਦਰ ਹਜ਼ਾਰਾਂ ਨੇ ਸੂਰਜ ਕਿਆਲਾ ਤੇ ਸਾਡੇ ਨਸੀਬਾਂ ਚ ਬੇਸ਼ੱਕ ਸਵੇਰਾ ਨਾ ਹੋਵੇ ਹਵਾਵਾਂ ਦੀ ਆਜ਼ਾਦ ਆਵਾਜ਼ ਨੂੰ ਸੁਣ ਹਵਾਵਾਂ ਦੀ ਆਜ਼ਾਦ ਆਵਾਜ਼ ਨੂੰ ਸੁਣ ਤੂ ਛੱਡੇ ਮਫਾਇਲ ਫਿਉਲਨ ਫੌਲਨ ਤੂ ਛੱਡੇ ਮਫਾਇਲ ਫਿਉਲਨ ਫੌਲਨ ਨਹੀਂ ਤਾਂ ਜੋ ਕੈਦੀ ਪਰਿੰਦੇ ਆਂਦਾ ਹੋਇਆ ਕਿਤੇ ਹਸ਼ਰ ਉਹ ਹੋਹੀ ਤੇਰਾ ਨਾ ਹੋਵੇ ਕਿਤੇ ਹਸ਼ਰ ਉਹ ਹੋਹੀ ਤੇਰਾ ਨਾ ਹੋਵੇ ਧਨਵਾ ਕੀ ਗਜ਼ਲ ਕਿਸੇ ਦੇ ਜਿਸਮ ਵਿੱਚ ਕਿੰਨੇ ਕੁ ਡੂੰਗੇ ਲੱਥ ਜਾਉਗੇ ਕਿਸੇ ਦੇ ਜਿਸਮ ਵਿੱਚ ਕਿੰਨੇ ਕੁ ਡੂੰਗੇ ਲਥ ਜਾਓਗੇ ਕਿ ਆਖਰ লাশ ਵਾਂਗੂੰ ਸਤਾਉਂਦੇ ਤੈਰਾਉਗੇ ਜੇ ਨੀਲੀ ਰਾਤ ਨੂੰ ਪਾਣੀ ਸਮਝ ਕੇ ਬਣ ਗਈ ਕਿਸ਼ਤੀ ਨਮੂਸ਼ੀ ਬਾਦਬਾਨਾਂ ਦੀ ਦਿਨ ਕਿੱਥੇ ਛੁਪਾਓਗੇ ਕਦੀ ਚਾਂਜਰ कदी खंजर कदी हासा कदी होका कदी झांजर कदी खंजर कदी हासा कदी होका तो बहुत खाओगे जदों थम जाएगा ठक्का जदों हट जाएगी बारिश जदों चढ़ आएगा सूरज तुसे भी ਬੋਨ ਤੋ ਜਾਓਗੇ ਮੈਂ ਰੇਤਾ ਹਾਂ ਮੈਂ ਆਪਣੀ ਆਖਰੀ ਤਹਿ ਤੀਕ ਰੇਤਾ ਹਾਂ ਮੈਂ ਰੇਤਾ ਹਾਂ ਮੈਂ ਆਪਣੀ ਆਖਰੀ ਤਹਿ ਤੀਕ ਰੇਤਾ ਹਾਂ ਮੇਰੇ ਚੋਂ ਨੀਰ ਲਬ ਦੇ ਖੁਦ ਤੁਸੀਂ ਹੋ ਰੇਤ ਜਾਓਗੇ ਮੇਰੇ ਚੋਂ ਨੀਰ ਲਬ ਦੇ ਖੁਦ ਤੁਸੀਂ ਹੋ ਰੇਤ ਜਾਓਗੇ ਧੰਨਵਾਦ ਅਗਲੀ ਗਜ਼ਲ ਹੈ ਤੂੰ ਵੀ ਬੁਝ ਜਾਵੇਂਗਾ ਇੱਕ ਦੀਵਾ ਮਸੀਨ ਦਾ ਘਰ ਦੇ ਕੋਲ ਤੂੰ ਵੀ ਬੁਝ ਜਾਵੇਂਗਾ ਇੱਕ ਦੀਵਾ ਮਸੀਨ ਦਾ ਘਰ ਦੇ ਕੋਲ ਰਹਿਣ ਦੇ ਗਲੀਆਂ ਚ ਰੋਂਦੀ ਪੌਣ ਤੂੰ ਬੂਆ ਨਾ ਖੋਲ ਇਹ ਤਾਂ ਸਦੀਆਂ ਤੀਕ ਸੋਗੀ ਇਹ ਤਾਂ ਕੋਹਾਂ ਤੱਕ ਲਹੂ ਇਸ ਦੀ ਤਾਂ ਹਰ पर जख्मी तू हवा का दिल ना फोल यार मैं किस दिन क्या है इना विच नेरे दी मौत यार मैं किस दिन क्या है इना की मौत तू तो एवं पिंज सुटे तोतले मासूम बोल रात भर पिंजन ਇਸ ਦੀ ਚਾਨਣੀ ਪਈਏ ਤੇ ਪੈਰ ਰਾਤ ਪਰ ਪਿੰਜਣਗੇ ਇਸ ਦੀ ਚਾਨਣੀ ਪਈਏ ਤੇ ਪੈਰ ਅੱਜ ਮੇਰੇ ਸ਼ਹਿਰ ਉੱਤੇ ਚੰਦ ਚੜਿਆ ਗੋਲ ਗੋਲ ਝੀਲ ਦੀ ਫਿਤਰਤ ਹੈ ਸਭ ਦੇ ਸਾਹਮਣੇ ਸੱਚ ਆਖਣਾ ਝੀਲ ਦੀ ਫਿਤਰਤ ਹੈ ਸਭ ਦੇ ਸਾਹਮਣੇ ਸੱਚ ਆਖਣਾ छील दी किस्मत है परनी पत्थरां दे नाल ਝੋਲ छील दी किस्मत है परनी पत्थरां दे नाल ਝੋਲ ਧੰਨਵਾਦ اگਲੀ ਗਜ਼ਲ ਸਿਆ ਚਸ਼ਮੀ ਮਗਰ ਅੱਖਾਂ ਲੁਕੋ ਕੀ ਸਿਆ ਚਸ਼ਮੀ ਮਗਰ ਅੱਖਾਂ ਲੁਕੋ ਕੀ ਕਰੋ ਨਿਕਲੀ ਰੇਤਾ ਚੀਲ ਹੋ ਕੇ ਤੇਰਾ ਸੁਫਨਾ ਹਜ਼ਾਰਾਂ ਨਾਲ ਜਾਗੀ ਤੂੰ ਸੌਂ ਗਈ ਕੁਆਰਪਣ ਬਾਹੀਂ ਲਕੋਖੇ ਬਦਨ ਦੀ ਪਰਤ ਹੀ ਪਾਸੇ ਨਾ ਹੋਈ ਮੈਨੈ ਤੈਨੂੰ ਵੇਖਣਾ ਸੀ ਕੋਲ ਹੋ ਕੇ ਨਹੀਂ ਖੁਰਿਆ ਤੇਰਾ ਸੁਪਨਾ ਨਜ਼ਰ ਚੋਂ ਅਸਾਂ ਦੇਖੇ ਨੇ ਹੰਝੂ ਬਹੁਤ ਰੋਕੇ ਨਗਰ ਦੇ ਨਾਲ ਕੈਸੀ ਸਾਂਝ ਹੈ ਏ ਕਿ ਬਾਰੀ ਖੋਲ ਛੱਡੀ ਬਾਰ ਟੋਕੇ ਇਹਨੂੰ ਦਬੀਏ ਕਿ ਇਹਨੂੰ ਸਾੜ ਦਈਏ ਇਨੂੰ ਦਬিয়ে ਕਿ ਇਹਨੂੰ ਸਾੜ ਦੇਈਏ ਅਸੀਂ ਥੱਕੇ ਹਾਂ ਰੂਹ ਦੀ ਆਖਰੀ ਟੋਕੀ ਜੇ ਜੀਨਾ ਕਮਲ ਬਣ ਉੱਗੇ ਤਲਾਬ ਵਿੱਚ ਜੇ ਜੀਨਾ ਕਮਲ ਬਣ ਉੱਗੇ ਤਲਾਬ ਵਿੱਚ ਹਨੇਰੇ ਨੇ ਕਿਆ ਅੱਗ ਨੂੰ ਡਬੋ ਕੇ ਸੀ ਚਿਲਮਿਲ ਕਰ ਰਿਹਾ आसमान वागू मैं तकिया शहर न दूरों खलो के खिलाफ घूम रहे पत्थर विचारे विचार घूम रहे पत्थर विचारे मैं अंबर देखिया है कोल होके मैं अंबर देखिया है कोल होके धनबाद अगली गजल है ਅਮੀ ਨੰ ਬੁੱਤਾਂ ਤੇ ਡੁੱਲੀ ਜਾ ਪਾਣੀ ਜਾਂ ਕਿਦਰੇ ਬਿਰਖਾਂ ਤੇ ਇਹ ਵਰਸਾ ਪਾਣੀ ਜੇ ਕੋਈ ਰਾਗੀਰ ਪਿਆਸਾ ਨ ਆਇਆ ਜੇ ਕੋਈ ਰਾਗੀਰ ਪਿਆਸਾ ਨ ਆਇਆ ਹੋਰ ਕੜੀ ਨੂੰ ਜਾਵਣਗੇ ਪੱਥਰਾ ਪਾਣੀ ਕੌਣ ਕਿਤੇ ਬਿਰਖਾਂ ਤੋਂ ਪੱਤੀਆਂ ਤੋੜ ਰਿਆ ਕੰਬ ਗਿਆ ਹੈ ਸੁੱਤਾ ਸਰਵਰ ਦਾ ਪਾਣੀ ਬਿਰਖਾਂ ਪੀਲੇ ਪੱਤਰ ਪੌਣਾ ਹੱਥ ਭੇਜੀ ਉੱਡ ਕੇ ਮਿਲਣ ਗਿਆ ਫਿਰ ਸਾਗਰ ਦਾ ਪਾਣੀ ਜਦ ਵੀ ਮੇਰੀ ਪਿਆਸ ਬਣੀ ਹੈ ਅਗਨ ਜਈ ਜਤਵੀ ਮੇਰੀ ਪਿਆਸ ਬਣੀ ਹੈ ਅਗੰਝਈ ਸੁੱਚਾ ਲੱਗਾ ਹਰ ਇੱਕ ਸਰਵਰ ਦਾ ਪਾਣੀ ਜਦ ਤੋਂ ਸੁਣਿਆ ਪੁੰਨਿਆ ਕਾਲੀ ਚੰਨ ਦੀ ਅੱਜ ਡੋਲਣ ਦੇ ਉਪਰਾਲੇ ਸੋਚ ਰਿਹਾ ਪਾਣੀ ਚਿੱਤੇ ਆਈ ਤੂੰ ਮੈਨੂੰ ਤੇ ਨਾਲੇ ਮੈਂ ਜਦ ਵੀ ਸੂਲਾਂ ਦੇ ਰੁੱਖ ਤੇ ਵਸਿਆ ਪਾਣੀ ਲੱਗੀ ਤੁੱਪ ਜੇ ਸ਼ਹਿਰ ਤੇਰੇ ਦੇ ਬਿਰਖਾਂ ਨੂੰ ਸ਼ਹਿਰ ਮੇਰੇ ਦਾ ਉੱਧਰ ਜਾਵੇਗਾ ਪਾਣੀ ਰੋਵਣਗੇ ਪੱਥਰ ਤਾਂ ਦੁਨੀਆ ਵੇਖੇਗੀ ਰੋਵਣਗੇ ਪੱਥਰ ਤਾਂ ਦੁਨੀਆ ਦੇਖੇਗੀ ਕੌਣ ਸਕੇਗਾ ਦੇਖ ਜੇ ਰੋਵੇਗਾ ਪਾਣੀ ਕੌਣ ਸਕੇਗਾ ਦੇਖ ਜੇ ਰੋਵੇਗਾ ਪਾਣੀ ਧੰਨਵਾਦ ਗਜ਼ਲ ਮੈਂ ਕਿਉਂ ਡਰਦਾ ਉਲਝਣੋਂ ਤਲਵਾਰਾਂ ਦੇ ਨਾਲ ਮੈਂ ਕਿਉਂ ਡਰਦਾ ਉਲਝਣੋਂ ਤਲਵਾਰਾਂ ਦੇ ਨਾਲ ਚਾਰ ਦਿਨਾਂ ਦੀ ਜ਼ਿੰਦਗੀ ਮੌਤ ਹਜ਼ਾਰਾਂ ਸਾਲ ਕੱਢਾਂ ਇਸ ਨਰੀਲ ਚੋਂ ਚਿੱਟੀ ਦੁੱਧ ਸੁਵੇਰ ਚੀਰਾ ਅੱਧੀ ਰਾਤ ਨੂੰ ਚੀਕ ਦੇ ਚਾਕੂ ਨਾਲ ਖੇਡ ਦੂੰਗੇ ਸ਼ਤਰੰਜ ਜੀ ਮਰ ਚੁੱਕਿਆਂ ਦੇ ਨਾਲ ਆਪ ਹੀ ਚਲਣੀ ਪਵੇਗੀ ਉਨਾਂ ਦੀ ਵੀ ਚਾਲ ਦੁਜੇ ਰੋਜ਼ ਦਹਾੜਦਾ ਦਿਨ ਸੀ ਚਾਰ ਪਹਾੜ ਦਾ ਰਾਤੀ ਤਾਰੇ ਰੁੜ ਗਏ ਦਰਿਆਵਾਂ ਦੇ ਨਾਲ ਪੁੰਨ ਸੀ ਖਬਰੇ ਪਾਪ ਸੀ ਜਾਂ ਫਿਰ ਅੱਲਾ ਆਪ ਸੀ ਕਰਦੀ ਸਰਦਲ ਟੱਪ ਗਈ ਦਰਿਆਵਾਂ ਦੀ ਚਾਲ ਜੰਗਲ ਪੀਲਾ ਜ਼ਰਦ ਸੀ ਅਸਮਾਨਾਂ ਤੇ ਗਰਦ ਸੀ ਪੌਣਾ ਵਿੱਚ ਸੀ ਉਲਝਿਆ ਸਾਹਾਂ ਦਾ ਜੰਜਾਲ ਪ੍ਰੇਤ ਸੀ ਖबरे ਪੌਣ ਸੀ ਭੇਤ ਨਹੀਂ ਕੁਝ ਕੌਣ ਸੀ ਰਹਿੰਦਾ ਸੀ ਕੁਝ ਹੌਂਕਦਾ ਰਲਕੇ ਸਾਹਾਂ ਨਾਲ ਉੱਗੇ ਪੱਤੇ ਤੋੜ ਲੈ ਗਿਣ-ਗਿਣ ਕੇ ਛਿਣ ਮੋੜ ਲੈ ਲੈ ਸਾਹਾਂ ਤੋਂ ਤੋੜ ਲੈ ਮੈ ਕਾਂ ਦਾ ਜੰਜਾਲ ਮੈਂ ਕਿਉਂ ਪੱਥਰ ਹੋ ਗਿਆ ਤੂੰ ਕਿਉਂ ਪਾਣੀ ਹੀ ਰਿਹਾ ਰਿਸ਼ਮਾਂ ਦੀ ਤਲਵਾਰ ਤੂੰ ਮੈਂ ਕਿਉਂ ਬਣ ਗਿਆ ਢਾਲ ਜਿਸ ਦਿਨ ਮੈਂ ਮਜ਼ਲੂਮ ਸਾਂ ਉਸ ਦਿਨ ਨਜ਼ਮ ਆਸਾਨ ਸੀ ਹੁਣ ਕੁਝ ਮੇਰਾ ਆਖਣਾ ਹੋ ਗਿਆ ਅਤ ਮੁਹਾਲ ਦਰਦ ਥਕਾਵਟ ਬੇਬਸੀ ਰੂਹ ਦੀ ਨਾਲੇ ਜਿਸਮ ਦੀ ਮੈਥੋਂ ਚੱਲ ਨਹੀਂ ਹੋਂਦਾ ਸਭ ਕੁਝ ਲੈ ਕੇ ਨਾਲ ਨਿੱਤ ਰਿਆਨਾ ਮੈਂ ਕਦੀ ਗੰਦਲੇ ਗੰਦਲੇ ਹੀ ਰਹੇ ਪਾਣੀ ਮੇਰੇ ਸੋਚ ਦੇ ਮੇਰਿਆਂ ਅਕਸਾਂ ਨਾਲ ਪੈਰ ਸੀ ਉਸ ਦੇ ਅਗ ਦੇ ਪਰ ਮੈਂ ਵਿਛਿਆ ਹੀ ਰਹਾ ਚਲਦੀ ਤੱਤੀ ਪੌਣ ਸੀ ਮੂਰਨੀਆਂ ਦੀ ਚਾਲ ਦੂਪ ਜਾਣਾ ਸੀ ਚੰਦਨੀ ਛੁਪ ਜਾਣਾ ਸੀ ਤਾਰਿਆਂ ਚੰਗੇ ਵੇਲੇ ਪਾਲਿਆ ਮੈਂ ਸ਼ਬਦਾਂ ਦਾ ਜਾਲ ਰਹਿ ਗਿਆ ਨਾਮ ਕਿਤਾਬ ਤੇ ਜਾਂ ਫਿਰ ੱੱਬਾ ਨਾਮ ਤੇ ਮੈਂ ਤਾਂ ਤੋੜ ਕੇ ਆ ਗਿਆ ਪੌਣਾ ਦਾ ਜੰਜਾਲ ਲਖ ਸਫਾ ਮੈਂ ਫੋਲਿਆ ਕਿਤੇਉ ਵਿਨਾ ਲੱਭਿਆ ਤਾਂ ਹੀ ਲਿਖਣਾ ਪੈ ਗਿਆ ਆਪਣੀ ਜੀ ਦਾ ਹਾਲ ਕਾਲੀ ਨਿੰਦਰ ਸੌ ਰਹੀ ਖੰਜਰ ਸੰਬਰਾਂਮ ਦੇ ਕਾਲੀ ਨਿੰਦਰ ਸੌ ਰਹੀ ਖੰਜਰ ਸੰਬਰਾਂਮ ਦੇ ਕਿੰਨੀ ਵਾਰੀ ਤਰਬਕ ਕੇ ਉੱਠੀ ਰੂਦੀ ਢਾਲ ਉਸ ਦੀ ਨੀਂਦ 'ਚੋਂ چیر ਕੇ ਵਰਕਾ ਸੁਹੀ ਖਾਬ ਦਾ ਖਤ ਲਿਖਿਆ ਅਮਿਤੋਜ ਨੂੰ ਲਿਖਿਆ ਹੰਝੂਆਂ ਨਾਲ ਰੂ ਨੂੰ ਸੂਲੀ ਟੰਗ ਕੇ ਛਾਂਟੇ ਖੂਨ 'ਚ ਰੰਗ ਕੇ ਪੁੱਛੇ ਆਪਣੇ ਆਪ ਤੋਂ ਰਾਤੀ ਲੱਖ ਸਵਾਲ ਅੰਦਰ ਕੋਈ ਨਾ ਬੋਲਿਆ ਰੂ ਨੇ ਭੇਦ ਨਾ ਖੋਲਿਆ ਛਿੱਟੇ ਡਿੱਗੇ ਜ਼ਮੀਨ ਤੇ ਲਹੂ ਨਾਲੋਂ ਵੀ ਲਾਲ ਆਪਣਾ ਜਿਗਰੀ ਯਾਰ ਸੀ ਲਿਖਣਾ ਅਤ ਦਰਕਾਰ ਸੀ ਉਸ ਦੀ ਹਿੱਕ ਤੇ ਆਪਣਾ ਨਾ ਨਸ਼ਤਰ ਦੇ ਨਾਲ ਕਿੰਜ ਕਟੈਰੀ ਵੜਦਾ ਮੈਂ ਕਿੰਜ ਕਟੈਰੇ ਚੜਦਾ ਦੋਸ਼ੀ ਤਾਂ ਮਹੌਲ ਸੀ ਪਰ ਕਿੰਜ ਲਿਆਉਂਦਾ ਨਾਲ ਦਰਿਆ ਮੇਰਾ ਵਕੀਲ ਸੀ ਕਾਲੀ ਪੌਣ ਦਲੀਲ ਸੀ ਦਰਿਆ ਮੇਰਾ ਵਕੀਲ ਸੀ ਕਾਲੀ ਪੌਣ ਦਲੀਲ ਸੀ ਜੰਗਲ ਮੇਰਾ ਸੀ ਗਵਾ ਕੋਈ ਨਹੀਂ ਆਇਆ ਨਾਲ ਬਿਫਰੀ ਹੋਈ ਰਾਤ ਸੀ ਕੀ ਮੇਰੀ ਔਕਾਤ ਸੀ ਕੀ ਕਰਦਾ ਤਕਰਾਰ ਮੈਂ ਦਰਿਆਵਾਂ ਦੇ ਨਾਲ ਇੱਕ ਇੱਕ ਕਤਰੀ ਵਿੱਚ ਸਨ ਸੌ ਬਦੀਆਂ ਸੌ ਨੀਕੀਆਂ ਮੈਂ ਤਾਂ ਯਾਰੋ ਖੁਰ ਗਿਆ ਕੁਲਕੁਲ ਆਪਣੇ ਨਾਲ ਕਿੱਥੋਂ ਕਿੱਥੋਂ ਰੱਖਣਾ ਤੇ ਕਿੱਥੋਂ ਕਿੱਥੋਂ ਵਧਣਾ ਸਾਰਾ ਨਹੀਂ ਹਰਾਮ ਮੈਂ ਸਾਰਾ ਨਹੀਂ ਹਲਾਲ ਚੰਨ ਸਿਤਾਰੇ ਗਰਦਸ਼ਾਂ ਗ੍ਰਹਿ ਨਕਸ਼ਤਰ ਉੜਕਾ ਮੈਂ ਇੱਕ ਜ਼ਰਾ ਖਾਕ ਦਾ ਇੱਕ ਛਿਣ ਇਹਨਾਂ ਨਾਲ ਬਣ ਕੇ ਲੰਬੂ ਅਗ ਦਾ ਮੇਰੇ ਘਰ ਵਿੱਚ ਆ ਗਈ ਦੂਜੇ ਘਰ ਦੀ ਕੰਧ ਤੋਂ ਫੁੱਲਾਂ ਦੀ ਕਡਾਲ ਭੇਤ ਨਹੀਂ ਕੀ ਕਰ ਗਿਆ ਮਨ ਅੰਦਰ ਕੀ ਮਰ ਗਿਆ ਪਾਣੀ ਰਹਿ ਗਿਆ ਤੜਪਦਾ ਸਿਲ ਪੱਥਰਾਂ ਦੇ ਨਾਲ ਕੋਟਾ ਹੀ ਜਦ ਆਪਸਾ ਪੋਟਾ ਪੋਟਾ ਪਾਪਸਾ ਤੀਰ ਚਲਾਉਂਦਾ ਕਿਸ ਤੇ ਕਰਦਾ ਕਿਨੂ ਹਲਾਲ ਪਹਿਲੀ ਵਾਰੀ ਵੇਖਿਆ ਦੁਖ ਹਤਿਆਰਾ ਹੋਣ ਦਾ ਰੋਇਆ ਰਲਕੇ ਆਪਣੇ ਮਕਤੂਲਾਂ ਦੇ ਨਾਲ ਜਿਸਮ ਤੇ ਛਾਂਟੇ ਜਰਨ ਨੂੰ ਜੀਨਿੰਗ ਕਰਦਾ ਮਰਨ ਨੂੰ ਮੁੰਜਤਾ ਮੈਂ ਵੀ ਚੋਰ ਹਾਂ ਛੋਪਿਆ ਹਾਂ ਚੰਡਾਲ ਜਿਸਨੇ ਚਸ਼ਮਾ ਢੱਕਿਆ ਪੱਥਰ ਮੇਰੀ ਹੋਂਦ ਹੈ ਚੀਰੋ ਮੇਰੀ ਹਿੱਕ ਨੂੰ ਤਲਵਾਰਾਂ ਦੇ ਨਾਲ ਬੇਰਹਿਮਾਂ ਦੀ ਚੱਕਰੀ ਮੁੜਕੇ ਭਿਜਿਆ ਟੁੱਕ ਜੇ ਕੋਈ ਸਾਡਾ ਮਿਲ ਪਿਆ ਦੱਸ ਨਾ ਦੇਣਾ ਹਾਲ ਜੇ ਕੋਈ ਸਾਡਾ ਮਿਲ ਪਿਆ ਦੱਸ ਨਾਂ ਦੇਣਾ ਹਾਲ ਧੰਨਵਾਦ ਈ ਗਜ਼ਲ ਕੀ ਖਬਰ ਸੀ ਜੱਗ ਤੈਨੂੰ ਇਸ ਤਰ੍ਹਾਂ ਭੁੱਲ ਜਾਏਗਾ ਕੀ ਖਬਰ ਸੀ ਜੱਗ ਤੈਨੂੰ ਇਸ ਤਰ੍ਹਾਂ ਭੁੱਲ ਜਾਏਗਾ ਡਾਕ ਨਹੀਂ ਤਾਈਗੀ ਤੇਰੇ ਨਾਂ ਦਾ ਖੱਤ ਨਾ ਆਏਗਾ ਤੂੰ ਉਸੇ ਨੂੰ ਝੁੱਕ ਲਵੇਂਗਾ ਤੇ ਪੜੇਗਾ ਖੱਤ ਦੇ ਵਾਂਗ ਕੋਈ ਸੁੱਕਾ ਪੱਤਾ ਟੁੱਟ ਕੇ ਸਰਦਲਾਂ ਤੱਕ ਆਏਗਾ ਰੰਗ ਕੱਚੇ ਸੁਰਖੀਆਂ ਹੋਵਣਗੇ ਅਖਬਾਰਾਂ ਦੀਆਂ ਤੇਰੇ ਡੁੱਲੇ ਖੂਨ ਦੀ ਕੋਈ ਖਬਰ ਤੱਕ ਨਾ ਲਾਏਗਾ ਰੇਡੀਓ ਤੋਂ ਨਸ਼ਰ ਨਿਤ ਹੋਵੇਗਾ ਦਰਿਆਵਾਂ ਦਾ ਸ਼ੋਰ ਪਰ ਤੇਰੇ ਥਲ ਤੀਕ ਕਤਰਾ ਨੀਰ ਦਾਣਾ ਆਏਗਾ ਰਹਿਣਗੇ ਵੱਜਦੇ ਸਦਾ ਟੇਪਾਂ ਦੇ ਵਿੱਚ ਪੱਛਮ ਦੇ ਗੀਤ ਸ਼ਹਿਰ ਦੀ ਰੁੰਦੀ ਹਵਾ ਦਾ ਜ਼ਿਕਰ ਤੱਕ ਨਾ ਆਏਗਾ ਇਸ ਤਰ੍ਹਾਂ ਸਭ ਝੁਲਸ ਜਾਵਣਗੇ ਤੇਰੇ ਰੀਜਾਂ ਦੇ ਬਾਗ ਇਸ ਤਰ੍ਹਾਂ ਸਭ ਚੁਲਸ ਜਾਵਣਗੇ ਤੇਰੇ ਰੀਜਾਂ ਦੇ ਬਾਗ ਮੂਹ ਦੀ ਸੰਗਣੀ ਛਾਂਦਾ ਤੈਨੂੰ ਖਾਬ ਤੱਕ ਨਾ ਆਏਗਾ ਤੂੰ ਪਲਾਂਕੀ ਕਰ ਸਕੇਂਗਾ ਔੜ ਦਾ ਕੋਈ ਇਲਾਜ ਹੰਝੂਏ ਕਾਏਗਾ ਉਵੀ ਪਲਕ ਤੇ ਸੁੱਕ ਜਾਏਗਾ ਸੜਕ ਤੇ ਵੇਖੇਗਾ ਨੰਗੇ ਪੈਰ ਭੱਜਦੀ ਛਾਂ ਜਈ ਇਹ ਮੁਹੱਬਤ ਹੈ ਜਾਂ ਮਮਤਾ ਯਾਦ ਕੁਝ ਕੁਛਾਏਗਾ ਲੋੜ ਕੀ ਹੈ ਇਸ ਦੀ ਕੋਈ ਯਾਦਗਾਰ ਬਣਾਉਣ ਦੀ ਬਿਰਖ ਸੁੱਕ ਜਾਏਗਾ ਬਿਲਕੁਲ ਬੁੱਤ ਹੀ ਬਣ ਜਾਏਗਾ ਹਾਸਿਆਂ ਦੀ ਉਮਰ ਵਿੱਚ ਹੋਵੇਗਾ ਇੱਕ ਉਹ ਹਾਦਸਾ ਫਿਰ ਤੇਰੇ ਰਾਹਾਂ 'ਚ ਕੋਈ ਹਾਦਸਾ ਨਾ ਆਏਗਾ ਉਹ ਤੇਰੀ ਸੰਭਾਵਨਾਵਾਂ ਦੇ ਬੀਜ ਹੀ ਲੂ ਦੇਣਗੇ ਤੇਰੇ ਮੱਥੇ 'ਚ ਤੇਰਾ ਸਰਬੰਸ ਮਰ ਖਪ ਜਾਏਗਾ ਇੱਕੋ ਬੁੱਟੀ ਪਾਏਗੀ ਚਾਦਰ ਤੇ ਤੇਰੇ ਨਾਮ ਦੀ ਫਿਰ ਤੇਰੀ ਮਹਿਬੂਬ ਨੂੰ ਕੰਡਿਆਂ ਨ ਵਿੰਨਿਆ ਜਾਏਗਾ ਚੜਦੇ ਸੂਰਜ ਨਾਲ ਹੀ ਆਏਗੀ ਕੈਸੀ ਖਬਰ ਡੁੱਬਦੇ ਚੜਦੇ ਸੂਰਜਾਂ ਦਾ ਫਰਕ ਹੀ ਮਿਟ ਜਾਏਗਾ ਮੰਨਿਆਂ ਕੇ ਹਰੇਕ ਕੰਡਾ ਉੱਗੇਗਾ ਅੰਦਰ ਦੇ ਵੱਲ ਜਿਸਮ ਤੇਰਾ ਕੰਡਿਆਂ ਦਾ ਰੁੱਖ ਪਰ ਬਣ ਜਾਏਗਾ ਜਦ ਹਵਾ ਚ <li>ਚੁ ਲੈਗੀ ਤੇਰੇ ਸ਼ਹਿਰ ਵਿੱਚ ਤੇਰੇ ਖਿਲਾਫ ਜਦ ਹਵਾ ਚੁ ਲੈਗੀ ਤੇਰੇ ਸ਼ਹਿਰ ਵਿੱਚ ਤੇਰੇ ਖਿਲਾਫ ਰੁੱਖ ਤੇਰੇ ਵੇੜੇ ਦਾ ਵੀ ਸਭ ਨਾਲ ਹੀ ਰਲ ਜਾਏਗਾ ਫੇਰ ਲੱਗੇਗੀ ਕਚਹਿਰੀ ਆਤਮਾ ਦੀ ਸ਼ੂਨ્ય ਵਿੱਚ ਆਪ ਮੁਨਸਿਫ ਆਤਮਾ ਦੀ ਸੂਲੀ ਤੇ ਚੜ ਜਾਏਗਾ ਆਪ ਮੁਨਸਿਫ਼ ਆਤਮਾ ਦੀ ਸੂਲੀ ਤੇ ਚੜ ਜਾਏਗਾ ਧਨਵਾਦ ਕਿਸ ਕਿਸ ਨਾਲ ਝਗੜਦਾ ਆਖਰ ਸਿਰ ਤੇ ਉਲਝੇ ਵਾਲ ਲੜਪਿਆਂ ਨਾਲ ਹਵਾ ਦੇ ਕੰਢੀ ਚੰਨ ਚੜੇ ਨੂੰ ਗਾੜ ਕਿਸ ਕਿਸ ਨਾਲ ਝਗੜਦਾ ਆਖਰ ਸਿਰ ਤੇ ਉਲਝੇ ਵਾਲ ਲੜਪਿਆ ਨਾਲ ਹਵਾ ਦੇ ਕੰਢੀ ਚੰਨ ਚੜੇ ਨੂੰ ਗਾਲ ਅੱਦੀ লাশ ਸੜੀ ਦਾ ਹਾਲੇ ਕਣੀਆਂ ਪਈਆਂ ਲੱਥ ਸਾਰੀ ਉਮਰ ਦੇ ਤਪ ਦੇ ਤੇ ਅੱਜ ਹੋਇਆ ਰੱਬ ਦਿਆਲ ਜੀਵਨ ਵਿੱਚੇ ਮੌਤ ਖਰੀਦੇ ਮੰਡੀ ਮੱਚਿਆ ਸ਼ੋਰ ਉਮਰ ਮੇਰੀ ਦਾ ਸੌਦਾ ਕਰਦੀ ਕਵਿਤਾ ਵਿੱਚ ਦਲਾਲ ਹਾਲੇ ਠਿੱਕਰ ਹਰਫਾਂ ਦੇ ਵਿੱਚ ਜਗੀ ਨਾ ਸੂਹੀ ਲੋ ਵਰਕੇ ਕਾਲੇ ਕਰਦਿਆਂ ਯਾਰੋ ਚਿੱਟੇ ਹੋ ਗਏ ਵਾਲ ਇਸ ਨੂੰ ਡਰ ਹੈ ਸ਼ਾਮਾਂ ਵੇਲੇ ਨਹੀਂ ਪਰ ਤਾਂਗਾ ਘਰ ਟੱਠੇ ਕਰਦਾ ਮਾਤਮ ਮੇਰੀ ਹਰ ਪਲ ਤੁਰਦਾ ਨਾਲ ਰੂਹ ਦਾ ਖਾਲੀਪਨ ਹੈ ਯਾਰੋ ਕੀ ਰੌਣਕ ਕੀ ਮੇਲੇ ਇਹ ਕੋਈ ਆਕਾਸ਼ ਨਹੀਂ ਜੋ ਭਰ ਜਾਏ ਤਾਰਿਆਂ ਨਾਲ ਝੂਟਾਂ ਖਾ ਕੇ ਆਖਰ ਖੁਦ ਹੀ ਪੱਥਰ ਜਾਵੇ ਹੋ ਦਿਲ ਹੈ ਕੋਈ ਜਿਸਮ ਨਹੀਂ ਹੈ ਮੰਗੇ ਜਿਹੜਾ ਢਾਲ ਦਿਲ ਦੀ ਧੂਣੀ ਫੋਲ ਨਾ ਯਾਰਾ ਨਾਜ਼ਕ ਤੇਰੇ ਪੋٹے ਗੀਤਾਂ ਜੋਗੀ ਉਮਰਾ ਤੇਰੀ ਪੁੱਛ ਨਾ ਸਾਡਾ ਹਾਲ ਕਾਲਾ ਸੂਰਜ ਕਿਆ ਅੰਬਰ ਧੁਖਦਾ ਚੰਦ ਸਿਆ ਕਾਲਾ ਸੂਰਜ ਕਿਆ ਅੰਬਰ ਖੁਸ਼ ਦਾ ਚੰਦ ਸਿਆ ਬੜੇ ਵਧਾਈ ਪੱਤਰ ਮੈਨੂੰ ਆਈ ਨਹੀਂ ਸਾਲ ਬੜੇ ਵਧਾਈ ਪੱਤਰ ਮੈਨੂੰ ਆਈ ਨਹੀਂ ਇਸ ਸਾਲ ਧੰਨਵਾਦ ਇਹ ਅਸਲੇ ਅੰਦਰੋਂ ਆ ਮਨਾ ਲਿਖਾ ਕੇ ਬੂਹੇ ਤੇ ਲਟਕਾਇਆ ਸੀ ਅੰਦਰੋਂ ਆ ਮਨਾ ਲਿਖਾ ਕੇ ਬੂਹੇ ਤੇ ਲਟਕਾਇਆ ਸੀ ਫੇਰ ਵੀ ਅੰਨਾਂ ਦੁੱਖ ਹਨੇਰਾ ਅੰਦਰ ਲੰਘ ਹੀ ਆਇਆ ਸੀ ਉਸ ਥਾਂ 'ਵੀ ਹੁਣ ਉਗ ਰਿਹਾ ਹੈ ਬੂਟਾ ਇੱਕ ਤਲਵਾਰਾਂ ਦਾ ਜਿਸ ਥਾਂ 'ਵੀ ਤੋ ਫੁੱਲਾਂ ਵਰਗਾ ਸੁਫਨਾ ਕਤਲ ਕਰਾਇਆ ਸੀ ਸੂਰਜ ਡੁੱਬਣ ਸਾਰ ਜੋ ਮੇਰੇ ਛੋਟੇ ਪੰਤੇ ਹੱਸਦਾ ਸੀ ਉਤਾ ਮੈਥੋ ਲੰਮ ਸਲੰਮਾ ਮੇਰਾ ਆਪਣਾ ਸਾਇਆ ਸੀ ਕੋੜਾ ਵੇ ਚਿਰ ਕੱਬਾ ਕਲ ਕੀ ਕਾਠੀ ਕਿਸ ਵਣਜ ਲਈ ਵੇਚ ਕੇ ਆਪਣੀ ਉਮਰ ਮੁਸਾਫਰ ਕਿਸ ਲਈ ਵੇਸ ਲਿਆਇਆ ਸੀ ਚੜਦੇ ਸੂਰਜ ਵੱਲ ਪਿੱਠ ਕਰਕੇ ਤਣੀ ਰੇਲ ਦੀ ਪਟੜੀ ਤੇ ਕਿੰਨੀ ਵਾਰ ਮੈਂ ਫੰਬਾ ਫੰਬਾ ਕੀਤਾ ਆਪਣਾ ਸਾਇਆ ਸੀ ਕਿੰਨੀ ਵਾਰ ਮੈਂ ਫੰਬਾ ਫੰਬਾ ਕੀਤਾ ਆਪਣਾ ਸਾਇਆ ਸੀ ਧੰਨਵਾਦ ਅਗਲੇ ਜ਼ਲੇ ਜ਼ਖਮ ਨੂੰ ਜ਼ਖਮ ਲੇਖੋ ਖਾਮ ਖਾ ਕਵਲ ਨਾ ਲੇਖੋ ਜ਼ਖਮ ਨੂੰ ਜ਼ਖਮ ਲੇਖੋ ਖਾਮ ਖਾ ਕਮਲ ਨਾ ਲਿਖੋ ਸਤਮ ਹਟਾਓ ਸਤਮ ਤੇ ਨੀਰੀ ਗਜ਼ਲ ਨਾ ਲਿਖੋ ਜ਼ਖਮ ਨੂੰ ਜ਼ਖਮ ਲਿਖੋ ਖਾਮ ਖਾ ਕਵਲ ਨਾ ਲਿਖੋ ਸਤਮ ਹਟਾਓ ਸਤਮ ਤੇ ਨੀਰੀ ਗਜ਼ਲ ਨਾ ਲਿਖੋ ਅਜਾਈ ਮਰਨਗੇ ਹਰਫਾਂ ਦੇ ਹਿਰਨ ਖਪ-ਖਪ ਕੇ ਅਜਾਈਂ ਮਰਨਗੇ ਹਰਫਾਨ ਦੇ ਹਿਰਨ ਖਪ-ਖਪ ਕੇ ਚਮਕਦੀ ਰੇਤ ਨੂੰ ਯਾਰੋ ਨਦੀ ਦਾ ਤਲ ਨਾ ਲਿਖੋ ਏ ਕੀ ਹੁਨਰ ਹੈ ਪਲਾ ਕੀ ਕਲਾ ਕਹੇ ਜੇੜੀ ਹੁਸਨ ਨੂੰ ਹੁਸਨ ਲਿਖੋ ਕਤਲ ਨੂੰ ਕਤਲ ਨਾ ਲਿਖੋ ਜੋ ਲੱਗਿਆ ਵੇੜੇ ਚ ਆਸਾਂ ਦਾ ਰੁਕ ਸੁਕਾ ਦੇਵੀ ਜੋ ਲੱਗਿਆ ਵੇੜੇ 'ਚ ਆਸਾਂ ਦਾ ਰੁੱਖ ਸੁਕਾ ਦੇਵੇ ਕਰਾਂ ਨੂੰ ਖਤ ਜੇ ਲਿਖੋ ਇਸ ਤਰ੍ਹਾਂ ਦੀ ਗੱਲ ਨਾ ਲਿਖੋ ਜੇ ਆਪਣੇ ਜ਼ੁਲਮ ਨੂੰ ਕਹਿਣਾ ਹੈ ਇੰਤਜ਼ਾਮ ਤੁਸਾਂ ਜੇ ਆਪਣੇ ਜ਼ੁਲਮ ਨੂੰ ਕਹਿਣਾ ਹੈ ਇੰਤਜ਼ਾਮ ਤੁਸਾਂ ਤਾਂ ਸਾਡੀ ਹੱਕ ਦੀ ਆਵਾਜ਼ ਨੂੰ ਖਲਲ ਨਾ ਲਿਖੋ ਤਾਂ ਸਾਡੀ ਹੱਕ ਦੀ ਆਵਾਜ਼ ਨੂੰ ਖਲਲ ਨਾ ਲਿਖੋ ਧੰਨਵਾਦ ਡਾਕਟਰ ਸੁਰਜੀਤ ਪਾਤਰ ਦੀ ਪੁਸਤਕ ਆਵਾਜ਼ ਲਿਖੇ ਹਰਫ ਦੀ ਅਗਲੀ ਗਜ਼ਲ ਤਿਲ ਮਿਲਾਂਦੇ ਦਿਨ ਮਿਲੇ ਕੁਝ ਮੁਸਕਰਾਉਂਦੇ ਦਿਨ ਮਿਲੇ ਤਿਲ ਮਿਲਾਂਦੇ ਦਿਨ ਮਿਲੇ ਕੁਝ ਮੁਸਕਰਾਉਂਦੇ ਦਿਨ ਮਿਲੇ ਸ਼ਹਿਰ ਵਿੱਚ ਤੇਰੀਏ ਸਾਨੂੰ ਹਰ ਤਰ੍ਹਾਂ ਦੇ ਦਿਨ ਮਿਲੇ ਅਗਨ ਵਿੱਚ ਸੜਦੇ ਪਰਾਂ ਨੂੰ ਫੜਫੜਾਂਦੇ ਦਿਨ ਮਿਲੇ ਰਾਤ ਦੇ ਦਰਿਆ ਚ ਡੁੱਬ ਕੇ ਮਰਨ ਜਾਂਦੇ ਦਿਨ ਮਿਲੇ ਉੜ ਕੇ ਮੁਖ ਤੇ ਸਵੇਰਾ ਸੀਨਿਆਂ ਚ ਲੈ ਕੇ ਸ਼ਾਮ ਉੜ ਕੇ ਮੁਖ ਤੇ ਸਵੇਰਾ ਸੀਨਿਆਂ ਚ ਲੈ ਕੇ ਸ਼ਾਮ ਰਾਤ ਦੇ ਬਾਜ਼ਾਰ ਅੰਦਰ ਵਿਕਣ ਜਾਂਦੇ ਦਿਨ ਮਿਲੇ ਮੈਂ ਸਮਝਦਾ ਸਾਂ ਕਿ ਉਸ ਵਿੱਚ ਕੁਝ ਨਹੀਂ ਪਿੰਜਰ ਸਿਵਾਏ ਦੇਖਿਆ ਤਾਂ ਕਬਰ ਦੇ ਵਿੱਚ ਬਿਲ ਬਿਲਾਂਦੇ ਦਿਨ ਮਿਲੇ ਸਵੇਰ ਵਰਗੀ ਰੂਸੀ ਉਸਤੇ ਰਾਤ ਵਰਗੀ ਹੋ ਗਈ ਸੁਬਾ ਵਰਗੀ ਰੂਸੀ ਉਸ ਤੇ ਰਾਤ ਵਰਗੀ ਹੋ ਗਈ ਜ਼ਿੰਦਗੀ ਚ ਉਸ ਨੂੰ ਕੁਝ ਇਸ ਤਰ੍ਹਾਂ ਦੇ ਦਿਨ ਮਿਲੇ ਕੋਈ ਅਠਿਆਨੀ ਜਿਹਾ ਸੀ ਕੋਈ ਸੀ ਦਮੜੀ ਜਿਹਾ ਉਸ ਦੇ ਘਰ ਚੋਂ ਮੇਰੇ ਗੁਮ ਹੋਈ ਚਿਰਾਂ ਦੇ ਦਿਨ ਮਿਲੇ ਸੜਕ ਉੱਤੇ ਡੁੱਲੀ ਹੋਈ ਉਸ ਦੇ ਗਬਰੂ ਖੂਨ ਚੋਂ ਸੜ ਕੁੱਤੇ ਡੁੱਲੇ ਹੋਏ ਉਸ ਦੇ ਗਬਰੂ ਖੂਨ ਚੋਂ ਉਮਰ ਦੇ ਬਾਕੀ ਹਜ਼ਾਰਾਂ ਝਿਲ ਮਿਲਾਂਦੇ ਦਿਨ ਮਿਲੇ ਉਮਰ ਦੇ ਬਾਕੀ ਹਜ਼ਾਰਾਂ ਝਿਲ ਮਿਲਾਂਦੇ ਦਿਨ ਮਿਲੇ ਧੰਨਵਾਦ ਅਗਲੀ ਗਜ਼ਲ ਬਣੇ ਰਹਿ ਗਏ ਮੂਰਤਾਂ ਵਿੱਚ ਸਵੇਰੇ ਬਣੀ ਰਹਿ ਗਏ ਮੂਰਤਾਂ ਵਿੱਚ ਸਵੇਰੇ ਨਜ਼ਰ ਵਿੱਚ ਹਨੇਰੀ ਨਗਰ ਵਿੱਚ ਹਨੇਰੀ ਕਿਤਾਬਾਂ ਚ ਜਿਹੜੀ ਮੁਹੱਬਤ ਪੜੀ ਸੀ ਉਹ ਜੀਵਨ ਚ ਆਈ ਨਾ ਤੇਰੇ ਨਾ ਮੇਰੇ ਅਸੀਂ ਜ਼ਖਮ ਹੀ ਦਿੱਤੇ ਇੱਕ ਦੂਸਰੇ ਨੂੰ ਖੇੜਨ ਨੂੰ ਫੁੱਲ ਵੀ ਖੇੜੇ ਸਨ ਬਥੇਰੇ ਅਸੀਂ ਵੀ ਹਨੇਰੇ ਦੇ ਦੁਸ਼ਮਣ ਨਹੀਂ ਹਾਂ ਅਸੀਂ ਵੀ ਹਨੇਰੇ ਦੇ ਦੁਸ਼ਮਣ ਨਹੀਂ ਹਾਂ ਜੇ ਰੱਖੇ ਸਿਰਫ ਵਾਲਾਂ ਤਿੱਕਰ ਬਸੇਰੇ ਉੱਚਲਸਣਗੇ ਚਿਹਰਾ ਤੇਰਾ ਤੇ ਕਹਿਣਗੇ ਉੱਚਲਸਣਗੇ ਚਿਹਰਾ ਤੇਰਾ ਤੇ ਕਹਿਣਗੇ ਤੇਰੇ ਮਨ ਦੇ ਦਾਗ ਆਏ ਚਿਹਰੇ ਤੇ ਤੇਰੇ ਤੇਰੇ ਮਨ ਦੇ ਦਾਗ ਆਏ ਚਿਹਰੇ ਤੇ ਤੇਰੇ ਧੰਵਾਦ ਅਗਲੀ ਗਜ਼ਲ ਹੈ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ ਤੇਰੀ ਚੁੱਪ ਨੇ ਜੀਰ ਹੀ ਲਈਆਂ ਸਾਰੀਆਂ ਤੂੰ ਜੋ ਚੁੱਪ ਚੁੱਪ ਕੇ ਰਹੇਂ ਆਪਣੀ ਰੇਤ ਵਿੱਚ ਉਹਨਾਂ ਹੰਝੂਆਂ ਨਾਲ ਆ ਸਾਡੀਆਂ ਯਾਰੀਆਂ ਦੇਖੋਨਾਂ ਦਾ ਕਿੰਨਾ ਸ਼ੋਰ ਜਹਾਨ ਵਿੱਚ ਦੇਖੋਨਾਂ ਦਾ ਕਿੰਨਾ ਸ਼ੋਰ ਜਹਾਨ ਵਿੱਚ ਤੂੰ ਜੋ ਸਾਨੂੰ ਚੁੱਪ-ਚੁੱਪ ਵਾਜਾਂ ਮਾਰੀਆਂ ਡੁੱਬਦਾ ਡੁੱਬਦਾ ਸੂਰਜ ਫਿਰ ਵੀ ਡੁੱਬ ਗਿਆ ਸ਼ਾਖਾਂ ਨੇ ਤਸ਼ਬਾਹ ਲੱਖ ਪਸਾਰੀਆਂ ਡੁੱਬਦਾ ਡੁੱਬਦਾ ਸੂਰਜ ਫੇਰ ਵੀ ਡੁੱਬ ਗਿਆ ਸ਼ਾਖਾਂ ਨੇ ਤਾਬਾਂ ਲੱਖ ਪਸਾਰੀਆਂ ਡੁੱਬਦਾ ਸੂਰਜ ਹੋਰ ਵੀ ਸੋਹਣਾ ਹੋ ਗਿਆ ਡੁੱਬਦਾ ਸੂਰਜ ਹੋਰ ਵੀ ਸੋਹਣਾ ਹੋ ਗਿਆ ਪਾਹਾਂ ਤੇਰੇ ਵਿਛੜਨ ਜਿੰਆਂ ਮਾਰੀਆਂ ਕੱਲ ਨੂੰ ਫੇਰ ਚੜੇਗਾ ਸੂਰਜ ਸ਼ਹਿਰ ਵਿੱਚ ਕੱਲ ਨੂੰ ਫੇਰ ਚੜੇਗਾ ਸੂਰਜ ਸ਼ਹਿਰ ਵਿੱਚ ਜੇ ਸੱਜਣਾ ਦੇ ਘਰ ਦੀਆਂ ਖੁੱਲੀਆਂ ਵਾਰੀਆਂ ਜੇ ਸੱਜਣਾ ਦੇ ਘਰ ਦੀਆਂ ਖੁੱਲੀਆਂ ਵਾਰੀਆਂ ਧੰਨਵਾਦ ਅਗਲੀ ਗਜ਼ਲ ਹੈ ਨਿਗ ਹੈ ਨਾ ਰੌਸ਼ਨੀ ਹੈ निग है ना रोशनी है कि तेरी दोस्ती है हत्या ना खुदकुशी है एक कैसी आशकी है कोई तुम सेको चिखा एवं बढ़ रही है हो तुसी ही बुत के मेरी बंसी ही बेसुरी है हो तुसी ही बुत के मेरी बंसी ही बेसुरी है कल मैं भी होना पत्थर आज लहर आखरी है मेरे थल ते फेर सूरज तेरी पैड़ मिट रही है मेरे तलते फेर सूरज तेरी पैड़ मिट रही है दर बंद हो रहे ने सिर शाम पै रही है हूँ तू भी मुर्जा यारा मेरे सिर कज़ा खड़ी है हूँ तू भी मुर्जा यारा मेरे सिर कज़ा खड़ी है धनबाद ਅਗਲੀ ਗੱਜ਼ ਲੈ। ਧਾਕ ਵਿੱਚ ਸੁੱਟਿਆ ਗਿਆ। ਤਾਈ ਵੀ ਦੁੱਖ ਜਰਨਾ ਪਿਆ। ਮੇਰੇ ਵਿੱਚ ਵੀ ਫੁੱਲ ਨਹੀਂ। ਮੈਨੂੰ ਵੀ ਸਿੱਧ ਕਰਨਾ ਪਿਆ। ਮੈਂ ਹਵਾ ਵਿੱਚ ਤਰਦਾ ਦੀਵਾ। ਤੇਰੀ ਘਰ ਮੇਰੀ ਉਡੀਕ। ਤੇਰੀ ਖਾਤਰ ਪੌਣ ਦੀ ਹਰ ਲਹਿਰ ਤੋਂ ਡਰਨਾ ਪਿਆ ਜਿਸ ਦੀ ਖਾਤਰ ਦੁੱਖ ਜਰੇ ਦਰਬਾਰ ਨੂੰ ਕੀਤਾ ਖਫਾ ਉਸ ਦੇ ਦਰਬਾਰੀ ਬਣਨ ਦਾ ਦਰਦ ਵੀ ਜਰਨਾ ਪਿਆ ਫਿੱਕਾ ਫਿੱਕਾ ਹੋ ਗਿਆ ਸੀ ਦੋਸਤੋ ਸ਼ਾਮਾਂ ਦਾ ਰੰਗ ਫਿੱਕਾ ਫਿੱਕਾ ਹੋ ਗਿਆ ਸੀ ਦੋਸਤੋ ਸ਼ਾਮਾਂ ਦਾ ਰੰਗ ਖੂਨ ਗੀਤਾਂ ਵਿੱਚ ਤਦੇ ਕੁਝ ਹੋਰ ਵੀ ਪਰ ਨਾ ਪਿਆ ਮੁੱਦ ਤਾਂ ਤੋਂ ਉਸ ਚ ਕੋਈ ਕਮਲ ਨਹੀਂ ਸੀ ਉੱਗਿਆ ਡੁੱਬ ਕੇ ਕਾਲੀ ਝੀਲ ਵਿੱਚ ਉਸ ਨੂੰ ਤਦੇ ਮਰਨਾ ਪਿਆ ਡੁੱਬ ਕੇ ਕਾਲੀ ਝੀਲ ਵਿੱਚ ਉਸ ਨੂੰ ਤਦੇ ਮਰਨਾ ਪਿਆ ਤਨਵਾਤ ਲੀ ਗਜ਼ਲੈ ਨਾਂ ਤਾਂ ਮੈਂ ਤਾਰੀ ਚੜਾਈ ਨਾ ਮੈਂ ਸੂਰਜ ਡੋਬਿਆ ਨਾਂ ਤਾਂ ਮੈਂ ਤਾਰੀ ਚੜਾਈ ਨਾ ਮੈਂ ਸੂਰਜ ਡੋਬਿਆ ਕਿਸ ਲਈ ਤੂੰ ਨਾਂ ਮੇਰਾ ਸ਼ਾਇਰਾਂ ਚ ਲਿਖ ਲਿਆ ਆ ਗਿਆ ਪਤ ਚੜਦਾ ਪਹਿਰਾ ਮੈਂ ਨਾ ਉਸ ਨੂੰ ਰੋਕਿਆ ਆ ਗਿਆ ਪਤ ਛੱਡਦਾ ਪਹਿਰਾ ਮੈਂ ਨਾ ਉਸ ਨੂੰ ਰੋਕਿਆ ਮੈਂ ਤਾਂ ਸ਼ੀਸ਼ੇ ਵਿੱਚ ਬਦਲਦੇ ਰੰਗ ਹੀ ਤੱਕਦਾ ਰਿਆ ਪੌੜੀਆਂ ਚੜਾਈ ਥੱਕੀ ਸ਼ਾਮ ਮੇਰੇ ਘਰ ਦੀਆਂ ਜਿਸਮ ਦੀ ਟਲਵਾਂ ਤੋਂ ਦਿਨ ਭਰ ਦਾ ਸੂਰਜ ਡਿਗ ਪਿਆ ਬਲਦੇ ਸੂਰਜ ਵਾਂਗ ਮੈਂ ਅਸਮਾਨ ਤੋਂ ਡਿੱਗਦਾ ਰਿਹਾ ਸ਼ਹਿਰ ਨੇ ਮੈਨੂੰ ਤਮਾਸ਼ੇ ਵਾਂਗ ਕੈਦ ਨੂੰ ਵੇਖਿਆ ਦੁੱਖ ਨਹੀਂ ਕਿ ਹਾਦਸਾ ਹੋਇਆ ਅਤੇ ਉਹ ਮਰ ਗਿਆ ਦੁੱਖ ਨਹੀਂ ਕਿ ਹਾਦਸਾ ਹੋਇਆ ਅਤੇ ਉਹ ਮਰ ਗਿਆ ਦੁੱਖ ਤਾਂ ਹੈ ਕਿ ਹਾਦਸਾ ਕਿੰਨੇ ਵਰੇ ਹੁੰਦਾ ਰਿਹਾ ਸੀ ਬਹੁਤ ਗਹਿਰੀ ਉਦਾਸੀ ਜੇ ਮੈਂ ਦਿਲ ਵਿੱਚ ਦੇਖਦਾ ਸੀ ਬਹੁਤ ਗਹਿਰੀ ਉਦਾਸੀ ਜੇ ਮੈਂ ਦਿਲ ਵਿੱਚ ਦੇਖਦਾ ਇਸ ਲਈ ਮੈਂ ਸਖਣੀ ਅਸਮਾਨ ਵੱਲ ਤੱਕਦਾ ਰਿਹਾ ਉਸ ਦੀ ਰਗ ਰਗ ਚਾਪਣਾ ਹੂਨ ਨਾ ਮੈਂ ਵੇਖਿਆ ਉਸਦੀ ਰਗ ਰਗ ਚਾਪਣਾ ਹੂਨ ਨਾ ਮੈਂ ਵੇਖਿਆ ਲਾਲ ਸੁਹੇ ਬਿਰਖ ਦੀ ਮੈਂ ਸ਼ਾਨਵਲ ਤੱਕਦਾ ਰਿਹਾ ਲਾਲ ਸੁਹੇ ਬਿਰਖ ਦੀ ਮੈਂ ਸ਼ਾਨਵਲ ਤੱਕਦਾ ਰਿਹਾ ਧੰਨਵਾਦ اگਲੀ ਗਜ਼ਲ ਆਪਣੇ ਤੋਂ ਤੇਰੀ ਦੋਸਤੀ ਤੇ ਕਰ ਰੀਤ ਹੀ ਰੇਤ ਹੈ ਨਦੀ ਤੇ ਕਰ ਆਪਣੇ ਤੋਂ ਤੇਰੀ ਦੋਸਤੀ ਤੀਕਰ ਰੇਤ ਹੀ ਰੇਤ ਹੈ ਨਦੀ ਤੀਕਰ ਮੌਤ ਰਸਤੇ 'ਚ ਮਿਲ ਗਈ ਸਾਨੂੰ ਹਾਲੇ ਜਾਣਾ ਸੀ ਜ਼ਿੰਦਗੀ ਤੀਕਰ ਰਸਤਾ ਆਪਣੇ ਲਹੂ 'ਚੋਂ ਜਾਂਦਾ ਹੈ ਨਜ਼ਮ ਬਾਜ਼ੀ ਤੋਂ ਸ਼ਾਇਰੀ ਤੀਕਰ ਅਗਦਾ ਇਲਜ਼ਾਮ ਲਾ ਕੀ ਲੈ ਗਏ ਓ ਜਗ ਦੀ ਹੱਥਾਂ ਨੂੰ ਹੱਥ ਕੜੀ ਤੀਕਰ ਦੇਖ ਦੇ ਹਾਂ ਕਿ ਕਿਹੜਾ ਜੂਨ ਦਾ ਦਿਨ ਦੇਖ ਦੇ ਹਾਂ ਕਿ ਕਿਹੜਾ ਜੂਨ ਦਾ ਦਿਨ ਤਪਦਾ ਰਹਿੰਦਾ ਹੈ ਜਨਵਰੀ ਤੀਕਰ ਇਨਾ ਹੋਠਾਂ ਨੂੰ ਜ਼ਹਿਰ ਨਾ ਦੇਣਾ ਇਨਾ ਜਾਣਾ ਹੈ ਬੰਸਰੀ ਤਿੱਕਰ ਅੱਪੜ ਦੇ ਹੱਥ ਹੋ ਗਏ ਮੈਲੀ ਤੇਰੇ ਚਿਹਰੇ ਦੀ ਤਾਜ਼ਗੀ ਤਿੱਕਰ ਤੂੰ ਆ ਬਣ ਕੇ ਜੇ ਪਹੁੰਚੇ ਕੀ ਪਹੁੰਚੇ ਤੂੰ ਆਂ ਬਣ ਕੇ ਜੇ ਪਹੁੰਚੇ ਕੀ ਪਹੁੰਚੇ ਤੇਰੇ ਚਿਹਰੇ ਦੀ ਚਾਨਣੀ ਠੇਕਰ ਅੰਨੇ ਯੁੱਗ ਨੂੰ ਪੁਚਾ ਦਿਓ ਯਾਰੋ ਇਹਦੇ ਨੈਣਾਾਂ ਦੀ ਰੌਸ਼ਨੀ ਠੇਕਰ ਅਪੂ ਵਿੱਚ ਕੁਲਕੇ ਬਣਦੇ ਨੇ ਸਾਰੇ ਰੰਗ ਚਿੱਟੇ ਤੋਂ ਜਾਮਨੀ ਠੇਕਰ ਕਿਛ ਤਿਨਾਂ ਨੇ ਖਲਾਂ ਚ ਪਈਆਂ ਨੇ ਇਹਨਾਂ ਨੂੰ ਲੈ ਚੱਲੋ ਨਦੀ ਤੇ ਕਰ ਲਫ਼ਜ਼ਾਂ ਗਾਲੀਆਂ ਚ ਰੁਲਦੇ ਹਾਂ ਲਫ਼ਜ਼ਾਂ ਗਾਲੀਆਂ ਚ ਰੁਲਦੇ ਹਾਂ ਸਾਨੂੰ ਲੈ ਜਾਓ ਸ਼ਾਇਰੀ ਤੇ ਕਰ ਸਾਨੂੰ ਲੈ ਜਾਓ ਸ਼ਾਇਰੀ ਤੇ ਕਰ ਧੰਨਵਾਦ ਅਗਲੀ ਗਜ਼ਲ ਹੈ ਕਿਸੇ ਦਰਨ ਦੀਵਾ ਮੇਰੇ ਨਾਂ ਦਾ ਬਲਦਾ ਕਿਸੇ ਦਰਨ ਦੀਵਾ ਮੇਰੇ ਨਾਂ ਦਾ ਬਲਦਾ ਹਵਾ ਨਾਲ ਕਿਸ ਤੇ ਸਹਾਰੀ ਮੈਂ ਲੜਦਾ ਹਵਾਵਾਂ ਦੀ ਸੰਸਾਂ ਦਾ ਮਤਲਬ ਹੀ ਕੀ ਸੀ ਹਵਾਵਾਂ ਦੀ ਸੰਸਾਂ ਦਾ ਮਤਲਬ ਹੀ ਕੀ ਸੀ ਜਦੋਂ ਮੇਰਾ ਪਿੰਜਰ ਸੀ ਰਿੱਤੇ ਚ ਸੜਦਾ ਮੈਂ ਰਿੱਤੇ ਤੇ ਬਿਲਕੁਲ ਇਕੱਲਾ ਸੰ ਤੁਰਦਾ ਤੇਰੇ ਤਾਜ ਮੇਰਾ ਕਬੀਲਾ ਸੀ ਗਲਦਾ ਤੇਰੀ ਸਾਂਝ ਵੀ ਜੱਗ ਦੇ ਮੌਸਮ ਨਾ ਪੈਂਦੀ ਕੋਈ ਤੇਰੇ ਆਂਗਣ ਚ ਬੂਟਾ ਜੇ ਪੜਦਾ ਪਿਆ ਹੀ ਰਿਹਾ ਖੂਨੀ ਜੰਗਲ ਚ ਹਾਸਾ ਕਦੀ ਇਸ ਗੱਲ ਦਾ ਕਾ ਦੀਵਸ ਗਲਦਾ ਮੇਰਾ ਜੀ ਕਰੇ ਮੈਂ ਸਮੁੰਦਰ ਹੋ ਜਾਵਾਂ ਜਦੋਂ ਵੀ ਉਜਾੜਾਂ ਚ ਸੂਰਜ ਹੈ ਟਲਦਾ ਜਦੋਂ ਵੀ ਉਜਾੜਾਂ ਚ ਸੂਰਜ ਹੈ ਟਲਦਾ ਧੰਨਵਾਦ ਅਗਲੀ ਗਜ਼ਲ ਹੈ ਜਿਸਮ ਆਪਣਾ ਰੂਹ ਲਈ ਸੂਲੀ ਜਾ ਕਿਉਂ ਹੋ ਗਿਆ ਜਿਸਮ ਆਪਣਾ ਰੂਹ ਲਈ ਸੂਲੀ 'ਤੇ ਕਿਉਂ ਹੋ ਗਿਆ ਉਮਰ ਨੂੰ ਕੱਟਣਾ ਹੀ ਇੱਕ ਲੰਮੀ ਸਜ਼ਾ ਕਿਉਂ ਹੋ ਗਿਆ ਹਾਲੇ ਤੱਕ ਕੁਝ ਕਹਿਣ ਨੂੰ ਉਹ ਤਰਸਦੇ ਸਨ ਮੁਨਸਫੋ ਇੰਨੀ ਛੇਤੀ ਮੁਜਰਮਾਂ ਦਾ ਫੈਸਲਾ ਕਿਉਂ ਹੋ ਗਿਆ ਮੈਂ ਨਿਪੱਤਰ ਰਹਿ ਕਹਿ ਕੀ ਮਾਰੀ ਵਾਜ ਆਪਣੇ ਆਪ ਨੂੰ ਮੈਂ ਪੱਤਰਾਂ ਕਹਿ ਕੇ ਮਾਰੀ ਵਾਜ ਆਪਣੇ ਆਪ ਨੂੰ ਚੌਂਕ ਵਿੱਚ ਲੋਕਾਂ ਦਾ ਝੁਰਮਟ ਖੜਾ ਕਿਉਂ ਹੋ ਗਿਆ ਕਿਉਂ ਕਿਤੇ ਮਿਲਦਾ ਨਹੀਂ ਘਟਮੋ ਦਾ ਪਾਣੀ ਪੀਣ ਨੂੰ ਹਰ ਨਗਰ ਹਰ ਸ਼ਹਿਰ ਹੀ ਹੁਣ ਕਰਬਲਾ ਕਿਉਂ ਹੋ ਗਿਆ ਕਿਉਂ ਮੇਰੀ ਆਤਮ ਕਥਾ ਵਿੱਚ ਸੁਭਾ ਦਾ ਸੂਰਜ ਨਹੀਂ ਮੇਰਾ ਜੀਵਨ ਇੰਨੀ ਲੰਮੀ ਸੰਧਿਆ ਕਿਉਂ ਹੋ ਗਿਆ ਮੇਰਾ ਜੀਵਨ ਇੰਨੀ ਲੰਮੀ ਸੰਧਿਆ ਕਿਉਂ ਹੋ ਗਿਆ ਧੰਨਵਾਦ ਤੇਰੀ ਗਜ਼ਲਿਆ ਇਦਾਂ ਰੰਗ ਵਟਾਉਂਦਾ ਤੇਰਾ ਚਿਹਰਾ ਰੋਜ਼ ਰਿਹਾ ਇਦਾਂ ਰੰਗ ਵਟਾਉਂਦਾ ਤੇਰਾ ਚਿਹਰਾ ਰੋਜ਼ ਰਿਹਾ ਨਾ ਮੈਂ ਉਹਨੂੰ ਤੱਜ ਸਕਿਆ ਤੇ ਨਾ ਸਕਿਆ ਆਪਣਾ ਇਸ ਮੌਸਮ ਦਾ ਨਾਮ ਕੀ ਰਖੀਏ ਮਾਰੀ ਵਾਜ ਕਿਵੇਂ ਇਹੀ ਸੋਚਦਿਆਂ ਨੂੰ ਯਾਰੋ ਮੌਸਮ ਬੀਤ ਗਿਆ ਤੇਰੇ ਕੇਸ ਤੁਆਂਖੇ ਮੇਰੇ ਹੱਥ ਗਏ ਪਥਰਾ ਡਾਲੀ ਉੱਤੇ ਲੱਗਾ ਸੁਖਾ ਫੁੱਲ ਗਿਆ ਮੁਰਝਾ ਜਦ ਚੁੰਮਿਆ ਅੱਗ ਬਣ ਕੇ ਚੁੰਮਿਆ ਨੀਰ ਨਾ ਬਣਿਆ ਮੈਂ ਕਿਹੜੇ ਮੂੰਹ ਆੱਖਾਂ ਤੈਨੂੰ ਅੜੀਏ ਨਾ ਕੁਮਲਾ ਮੈਂ ਕਦ ਕਿਸ ਨੂੰ ਛਾਂ ਕੀਤੀ ਮੈਂ ਕਦ ਬਣਿਆ ਦਰਿਆ ਮੈਂ ਕਦ ਕਿਸ ਨੂੰ ਛਾਂ ਕੀਤੀ ਮੈਂ ਕਦ ਬਣਿਆ ਦਰਿਆ ਹੁਣ ਕੀ ਰੋਸ ਜੇ ਯਾਰਾਂ ਦੇਵੀ ਨੈਣ ਗਏ ਪਥਰਾ ਹੁਣ ਕੀ ਰੋਸ ਜੇ ਯਾਰਾਂ ਦੇਵੀ ਨੈਣ ਗਏ ਪਥਰਾ ਧੰਨਵਾਦ ਅਗਲੀ ਗਜ਼ਲ ਅਜੀਬ ਮੋੜ ਤੇ ਸਾਹਾਂ ਦਾ ਕਾਫਲਾ ਆਇਆ ਅਜੀਬ ਮੂਡ ਤੇ ਸਾਹਾਂ ਦਾ ਕਾਫਲਾ ਆਇਆ ਕਿ ਮੇਰੇ ਖੂਨ ਦਾ ਪਿਆਸਾ ਹੈ ਮੇਰਾ ਹੀ ਸਾਇਆ ਕਿਤੇ ਨਾ ਕਤਲ ਦਾ ਇਲਜ਼ਾਮ ਸਿਰ ਤੇ ਆ ਜਾਵੇ ਕਿਤੇ ਨਾ ਕਤਲ ਦਾ ਇਲਜ਼ਾਮ ਸਿਰ ਤੇ ਆ ਜਾਵੇ ਤੜਫਦੀ ਲਾਸ਼ ਰਹੀ ਪਰ ਕਿਸੇ ਨਾ ਹੱਥ ਲਾਇਆ ਅਦਬ ਸੀ ਜਸ਼ਨ ਦਾ ਤਾਂ ਹੀ ਨੈਣ ਛਲਕਾਈ ਤੁਹਾਡੇ ਜਸ਼ਨ ਵਿੱਚ ਦਿਲ ਤਾਂ ਮੇਰਾ ਸੀ ਪਾਰ ਆ ਉਹ ਦੰਸ ਰਾਤ ਹੈ ਚੁੱਪ ਇਉਂ ਕਿ ਝੰਗ ਤੀਕ ਸੁਣੇ ਕਲੀਰਾ ਯਾਰ ਦਾਜ ਖੇੜਿਆਂ ਚ ਛਣਕਾਇਆ ਬਦਨ ਚੋਂ ਨਿਕਲ ਕੇ ਉੱਡਿਆ ਜਾਂ ਜਾਨ ਦਾ ਪੰਛੀ ਹਜ਼ਾਰਾਂ ਪੰਛੀਆਂ ਚੁਰਮਟ ਬਦਨ ਨੂੰ ਆ ਪਾਇਆ ਹਜ਼ਾਰਾਂ ਪੰਛੀਆਂ ਚੁਰਮਟ ਬਦਨ ਨੂੰ ਆ ਪਾਇਆ ਧੰਨਵਾਦ ਅਗਲੀ ਗਜ਼ਲ ਅੱਜ ਕੱਲ ਸਾਡੀ ਅੰਬਰ ਉੱਤੇ ਚੜਦਾ ਚੰਨ ਜਵਾਨੀ ਅੱਜਕੱਲ ਸਾਡੇ ਅੰਬਰ ਉਤੇ ਚੜਦਾ ਚੰਨ ਜਵਾਨੀ ਕਾਹਦਾ ਮਾਣ ਦੀਵਾਨੀ ਪਿੱਛੇ ਚੱਲੀ ਬੀਤ ਜਵਾਨੀ ਮੰਗਲ ਸੂਤਰ ਦੇ ਵਿੱਚ ਕਿਹੜਾ ਡੱਕ ਸਕਦਾ ਈ ਨਦੀਆਂ ਕਿਹੜਾ ਪਾ ਸਕਦਾ ਈ ਚੰਦਰੀ ਮਨ ਪੰਛੀ ਗਲ ਗਾਨੀ ਟੱਪ ਜਾਂਦੀ ਹੈ ਹੱਦਾਂ ਬੰਨੀ ਹਰ ਦੀ ਤੇਜ਼ ਰਵਾਨੀ ਰੁਲਦੀ ਰਹਿ ਜਾਏ ਖੁਰੀਆਂ ਵਾਂਗੂ ਪਿਛਲੀ ਪਿਆਰ ਨਿਸ਼ਾਨੀ ਬੱਲ ਜੋ ਵੀ ਦਿਲ ਵਿੱਚ ਆਇਆ ਗੌਂਦੀ ਸੀ ਸ਼ਹਿਨਾਈ ਫੇਰ ਸ਼ਹਿਨਾਈ ਦੇ ਗਲ ਅੰਦਰ ਫਸ ਗਈ 198 ਉਹੀ ਵਿੱਚ ਕਲੇਜੇ ਲੱਗੀ ਉਸ ਦੀ ਕਲਮ ਬਣਾਈ ਉਹੀ ਵਿੱਚ ਕਲੇਜੇ ਲੱਗੀ ਉਸ ਦੀ ਕਲਮ ਬਣਾਈ ਜਿਹੜੀ ਮਿਰਜ਼ੇ ਜੱਟ ਨੇ ਮਾਰੀ ਵਿੱਚ ਅਸਮਾਨ ਦੇ ਕਾਨੀ ਜਿਹੜੀ ਮਿਰਜ਼ੇ ਜੱਟ ਨੇ ਮਾਰੀ ਵਿਦ ਅਸਮਾਨ ਦੀ ਕਾਨੀ ਧੰਨਵਾਦ ਅਗਲੀ ਗਜ਼ਲ ਡੁੱਬ ਚੁੱਕਿਆਂ ਦੀ ਫੇਰ ਕਥਾ ਕਿਉਂ ਛੇੜ ਲਈ ਡੁੱਬ ਚੁੱਕਿਆਂ ਦੀ ਫੇਰ ਕਥਾ ਕਿਉਂ ਛੇੜ ਲਈ ਹੁਣ ਤਾਂ ਦਿਲ ਦਰਿਆ ਵਗਦਾ ਸੀ ਸ਼ਾਂਤ ਮਈ ਕਾਲੀ ਰਾਤ ਦੀਆਂ ਫੌਜਾਂ ਨਾ ਲੜਨ ਲਈ ਮੇਵੀ ਆਪੋਂ ਚਾਹ ਆਪਣਾ ਸਾਜ਼ ਲਈ ਹੋਵੇ ਪੇਸ਼ ਸਵੇਰਾ ਸੂਰਜ ਦਾ ਜਾਇਆ ਨੇਰੇ ਦੇ ਦਰਬਾਰ ਚ ਮੈਨੂੰ ਹਾਕ ਪਈ ਸੁੱਕੇ ਪੀਲੇ ਰੁਖ ਸਫਾਈ ਮੇਰੀ ਵਿੱਚ ਤੁਰ ਕੇ ਆਉਂਦੇ ਕਿੰਜ ਗਵਾਹੀ ਦੇਣ ਲਈ ਇੰਨਾ ਉੱਚਾ ਤਖਤ ਸੀ ਅਦਲੀ ਰਾਜੇ ਦਾ ਮਜ਼ਲੂਮਾਂ ਦੀ ਉਮਰ ਹੀ ਰਾਹ ਵਿੱਚ ਬੀਤ ਗਈ ਮੱਪਣ ਨੂੰ ਗਹਿਰਾਈ ਮੇਰੀਆਂ ਸੋਚਾਂ ਦੀ ਮੇਰੀ ਹੱਕ ਵਿੱਚ ਤੇਗ ਉਹਨਾਂ ਨੇ ਡੋਬ ਲਈ ਇਨਾ ਸੱਚ ਨਾ ਬੋਲ ਕਿ ਕੱਲਾ ਰਹਿ ਜਾਵੇਂ ਇਨਾ ਸੱਚ ਨਾ ਬੋਲ ਕੇ ਕੱਲਾ ਰਹਿ ਜਾਵੇਂ ਚਾਰ ਕ ਬੰਦੇ ਛੱਡ ਲੈ ਮੋਢਾ ਦੇਣ ਲਈ ਚਾਰ ਕ ਬੰਦੇ ਛੱਡ ਲੈ ਮੋਢਾ ਦੇਣ ਲਈ ਇਨਾ ਸੱਚ ਨਾ ਬੋਲ ਕੇ ਕੱਲਾ ਰਹਿ ਜਾਵੇਂ ਚਾਰ ਕ ਬੰਦੇ ਛੱਡ ਲੈ ਮੋਢਾ ਦੇਣ ਲਈ ਧੰਨਵਾਦ ਅਗਲੀ ਗ਼ਜ਼ਲ ਸਿਰ ਤੇ ਤੂਫਾਨ ਕਦੀ ਐਸਾ ਵੀ ਝੁੱਲ ਜਾਂਦਾ ਏ ਸਿਰ ਤੇ ਤੂਫਾਨ ਕਦੀ ਐਸਾ ਵੀ ਝੁੱਲ ਜਾਂਦਾ ਏ ਜਾਣੇ ਪਹਿਚਾਣੀ ਨਗਰ ਆਦਮੀ ਭੁੱਲ ਜਾਂਦਾ ਏ ਜਾਨ ਹੈ ਦਰਦਪਰੀ ਸੋਗਮਈ ਦੁਖ ਦੇਣੀ ਜਨ ਹੈ ਦਰਦ ਪਰੀ ਸੋਗਮਈ ਦੁਖ ਦੇਣੀ ਵਾਰ ਵੀ دیਵਾਨ ਜੀ ਤਾਂ ਮੇਰਾ ਕੀ ਮੁੱਲ ਜਾਂਦਾ ਏ ਜਿਸ ਦਾ ਡਰ ਹੁੰਦਾ ਏ ਉਹ ਬਾਤ ਜਦੋਂ ਹੋ ਜਾਵੇ ਸੋਖ ਹੋ ਜਾਂਦੀ ਏ ਦਰ ਚੈਨ ਦਾ ਖੁੱਲ ਜਾਂਦਾ ਏ ਚੁੱਕੀ ਫਿਰਦਾ ਏ ਬੜਾ ਭਾਰ ਸਦਾ ਚਾਰਾਂ ਦਾ ਚੁੱਕੀ ਫਿਰਦਾਈ ਬੜਾ ਭਾਰ ਸਦਾ ਚਾਰਾਂ ਦਾ ਆਦਮੀ ਖੋਨ ਦੇ ਇਕ ਲਹਿਰ ਤੋਂ ਤੁਲ ਜਾਂਦਾ ਏ ਡੁੱਬਣੋਂ ਬਚ ਜਾਂਦਾ ਏ ਓ ਜਾਣਦਾ ਬੇੜਾ ਯਾਰੋ ਡੁੱਬਣੋਂ ਬਚ ਜਾਂਦਾ ਏ ਓ ਜਾਣਦਾ ਬੇੜਾ ਯਾਰੋ ਬੋਝ ਲੈ ਜਾਂਦਾ ਏ ਇੱਕ ਹੰਝੂ ਜੇ ਡੁੱਲ ਜਾਂਦਾ ਏ ਬੂਝ ਲੈ ਜਾਂਦਾ ਏ ਇੱਕ ਹੰਝੂ ਜੇ ਡੁੱਲ ਜਾਂਦਾ ਏ ਧੰਨਵਾਦ ਗਜ਼ਲ ਆਦਮੀ ਮੌਤ ਦੇ ਵੱਲ ਜਾਂਦਾ ਏ ਹੌਲੀ ਹੌਲੀ ਆਦਮੀ ਮੌਤ ਦੇ ਵੱਲ ਜਾਂਦਾ ਏ ਹੌਲੀ ਹੌਲੀ ਚੰਦ ਮੁਖ ਰੇਤ ਚ ਰਲ ਜਾਂਦਾ ਏ ਹੌਲੀ ਹੌਲੀ ਇਸ ਤਰ੍ਹਾਂ ਜਾਲ ਜਿਹਾ ਬੁਣਦੀ ਇਹ ਪਰਦਾਦਾਰੀ ਅਰਥ ਨੂੰ ਸ਼ਬਦ ਨਿਗਲ ਜਾਂਦਾ ਏ ਹੌਲੀ-ਹੌਲੀ ਬਣ ਕੇ ਜ਼ੰਜੀਰ ਲਈ ਮੌਤ ਝੂਠ ਦਾ ਲੋਹਾ ਬਣ ਕੇ ਜ਼ੰਜੀਰ ਲਈ ਮੌਤ ਝੂਠ ਦਾ ਲੋਹਾ ਉਹ ਵੀ ਜ਼ੰਜੀਰ ਚ ਢਲ ਜਾਂਦਾ ਏ ਹੌਲੀ-ਹੌਲੀ ਪਹਿਲਾ ਬਚਪਨ ਫਿਰ ਜਵਾਨੀ ਫਿਰ ਅਰਥੀ ਜਾਵੇ ਆਦਮੀ ਘਰ ਚੋਂ ਨਿਕਲ ਜਾਂਦਾ ਏ ਹੌਲੀ ਹੌਲੀ ਪਹਿਲਾ ਕੰਬਦਾ ਏ ਬਹੁਤ ਵੇਗ ਚ ਪੱਤੇ ਵਾਂਗੂ ਫਿਰ ਦੇਲਾ ਪੇ ਸੰਭਲ ਜਾਂਦਾ ਏ ਹੌਲੀ ਹੌਲੀ ਪਹਿਲਾ ਕੰਬਦਾ ਏ ਬਹੁਤ ਵੇਗ ਚ ਪੱਤੇ ਵਾਂਗੂ ਫੇਰ ਦੇ ਲਪੇ ਸੰਭਲ ਜਾਂਦਾ ਏ ਹੌਲੀ ਹੌਲੀ ਤਨਵਾਤ ਗ਼ਜ਼ਲ ਮੇਰੀ ਹੱਥਾਂ 'ਚ ਫੁੱਲ ਮਨ ਵਿੱਚ ਬਦੀ ਸੀ 부ਜੀ ਸੀ ਰੂ ਤੇ ਕਾਇਆ ਸੁਲਗਦੀ ਸੀ ਮੇਰੀ ਹੱਥਾਂ 'ਚ ਫੁੱਲ ਮਨ ਵਿੱਚ ਬਦੀ ਸੀ 부ਜੀ ਸੀ ਰੂ ਤੇ ਕਾਇਆ ਸੁਲਗਦੀ ਸੀ ਉਤਾਰੇ ਵੇਸ ਜਦ ਉਸਨੇ ਮੈਂ ਤੱਕਿਆ ਉਤਾਰੇ ਵੇਸ ਜਦ ਉਸਨੇ ਮੈਂ ਤੱਕਿਆ ਮੇਰੇ ਸਾਹਮਣੇ ਬਦਨ ਦੀ ਥਾਂ ਨਦੀ ਸੀ ਬਦਨ ਦੇ ਪਾਣੀਆਂ ਵਿੱਚ ਲਹਿਰ ਹੋ ਕੇ ਅਸਲ ਵਿੱਚ ਉਸ ਦੀ ਰੂਹ ਤੜਪਦੀ ਸੀ ਉਹ ਦਾ ਜ਼ਖਮ ਸੀ ਉਦੀ ਤ੍ਰਿਖਾਸੀ ਜੋ ਆਖਣ ਨੂੰ ਬੁਰਾਈ ਸੀ ਬਧੀ ਸੀ ਉਹ ਬੈਠੀ ਸ਼ਬਦ ਕੋਸ਼ਾਂ ਦੇ ਵਿਚਾਲੇ ਕਿਸੇ ਦੇ ਇੱਕ ਸੁਖਨ ਨੂੰ ਤਰਸਦੀ ਸੀ ਸਮੁੰਦਰ ਦੀ ਮਹਾ ਪੁਸਤਕ ਦੇ ਵਰਕੇ ਹਵਾ ਚੰਨ ਚਾਨਣੀ ਵਿੱਚ ਪਰਤਦੀ ਸੀ ਸਮੁੰਦਰ ਸੀ ਨਮਕ ਤੇ ਜ਼ਖਮ ਵੀ ਸੀ ਤਦੇ ਹਰ ਲਹਿਰ ਏਦਾਂ ਤੜਪਦੀ ਸੀ ਤੇਰੀ ਅਣਹੋਂਦ ਵਿੱਚ ਹਰ ਲਹਿਰ ਸ਼ਾਇਦ ਮਚਲਦੀ ਵੀ ਤੜਪਦੀ ਜਾਪਦੀ ਸੀ ਮਚਲਦੀ ਵੀ ਤੜਪਦੀ ਜਾਪਦੀ ਸੀ ਧੰਨਵਾਦ ਕਜ਼ਲੇਮ ਕਦੀ ਸਲੀਬ ਕਦੀ ਬਿਰਖ ਤੇ ਕਦੀ ਦਰਿਆ ਕਦੀ ਸਲੀਬ ਕਦੀ ਬਿਰਖ ਤੇ ਕਦੀ ਦਰਿਆ ਤੂੰ ਮੇਰੀ ਸੋਚ ਵਿੱਚ ਕਿਸ-ਕਿਸ ਨਾ ਸ਼ੈਦਾ ਰੂਪ ਲਿਆ ਜਦੋਂ ਮੈਂ ਬਿਰਖ ਸਾ ਉਸ ਪਲ ਤਾਂ ਬਣ ਸਕੀ ਨਾ ਤੂੰ ਜਦੋਂ ਚਿਰਾਗ ਮੈਂ ਬਣਿਆ ਬਣੀ ਤੂੰ ਤੇਜ਼ ਹਵਾ ਤੇਰੇ ਤੇ ਮੇਰੇ ਵਿਚਾਲੇ ਨਦੀ ਸੀ ਰੌਲੇ ਦੀ ਮੈਂ ਆਪਣੇ ਗੀਤਾਂ ਦਾ ਇੱਕ ਪੁਲ ਬਣਾ ਨਹੀਂ ਸਕਿਆ ਉਠਾ ਹੀ ਸਕਿਆ ਨਾ ਤੂੰ ਮੇਰੇ ਦਿਲ ਦੀਆਂ ਪਰਤਾਂ ਉਹਨਾਂ ਦੇ ਹੇਠ ਸੀ ਤੇਰਾ ਹੀ ਨਾਮ ਲਿਖਿਆ ਬਿਆ ਸੀ ਸਮਝਦਾਰ ਬڑا ਸਾਡੇ ਦੌਰ ਦਾ ਸੂਰਜ ਕਿ ਦਿਨ ਚੜੇ ਤਾਂ ਚੜਾਂ ਇੰਤਜ਼ਾਰ ਕਰਦਾ ਰਿਹਾ ਮੈਂ ਖੁਸ਼ ਵੀ ਹੋਇਆ ਜ਼ਰਾ ਤੇ ਉਦਾਸਿਆ ਵੀ ਬਹੁਤ ਮੈਂ ਖੁਸ਼ ਵੀ ਹੋਇਆ ਜ਼ਰਾ ਤੇ ਉਦਾਸਿਆ ਵੀ ਬਹੁਤ ਜੋ ਪੱਲੂ ਤੇਰਾ ਮੇਰੇ ਕੰਡਿਆਂ 'ਚੋਂ ਨਿਕਲ ਗਿਆ ਜ਼ਰਾ ਸੁਣੀ ਤਾਂ ਸਹੀ estrane lagda ਜਿਵੇਂ ਕਲੇਜੇ 'ਚ ਛੁਪਕੇ ਹੈ ਕੋਈ ਸਿਸਕ ਰਿਹਾ ਅਜੀਬ ਸਾਜ਼ ਸੀ ਜੋ ਵਿੱਚ ਸਿਵੇ ਦੇ ਸੜਕੇ ਵੀ ਉਦਾਸ ਰਾਤ ਦੀ ਕਾਲੀ ਹਵਾਜ ਵਜਦਾ ਰਿਹਾ ਉਦਾਸ ਰਾਤ ਦੀ ਕਾਲੀ ਹਵਾਜ ਵਜਦਾ ਰਿਹਾ ਧੰਵਾ ਗ਼ਜ਼ਲ ਪੈੜ ਦਾ ਹਰਫ਼ ਕਦੋਂ ਥਲ ਤੇ ਲਿਖਣ ਦੇਂਦਾ ਏ ਪੈੜ ਦਾ ਹਰਫ਼ ਕਦੋਂ ਥਲ ਤੇ ਲਿਖਣ ਦੇਂਦਾ ਏ ਰੇਤ ਦਾ ਸੇਕ ਕਦੋਂ ਪੈਰ ਟਿਕਣ ਦੇਂਦਾ ਏ ਤੋੜ ਲੈ ਜਾਣਗੇ ਲੋਕੀ ਜੇ ਨਾ ਤੋੜੇਗੀ ਹਵਾ ਕੌਣ ਫੁੱਲਾਂ ਨੂੰ ਘੜੀ ਪੈਰ ਟਿਕਣ ਦੇਂਦਾ ਈ ਡੋਬ ਲੈਂਦਾ ਈ ਕਲੇਜੇ ਵਿੱਚ ਖੰਜਰ ਵਾਂਗੂ ਡੋਬ ਲੈਂਦਾ ਈ ਕਲੇਜੇ ਵਿੱਚ ਖੰਜਰ ਵਾਂਗੂ ਦਰਦ ਸੂਰਜ ਨੂੰ ਕਦੋਂ ਐਮੀ ਮਿਟਣ ਦੇਂਦਾ ਏ ਖਾਕ ਕਰ ਦਿੰਦੀ ਏ ਬੰਦੇ ਨੂੰ ਸਹੀ ਮੁੱਲ ਦੀ ਤਲਾਸ਼ ਕੌਣ ਆਪੇ ਨੂੰ ਉਰਾਂ ਉਸ ਤੋਂ ਵਿਕਣ ਦੇਂਦਾ ਏ ਇਹ ਜੋ ਦੀਵਾਰਾਂ ਨੇ ਇਹ ਤਰੇੜਾਂ ਲਈ ਵਰਕੇ ਨੇ ਇਹ ਜੋ ਦੀਵਾਰਾਂ ਨੇ ਇਹ ਤਰੇੜਾਂ ਲਈ ਵਰਕੇ ਨੇ ਸਾਨੂੰ ਇਹਾਂ ਤੇ ਗਜ਼ਲ ਕੌਣ ਲਿਖਣ ਦੇਂਦਾ ਏ ਸਾਨੂੰ ਇਨਤੇ ਗਜ਼ਲ ਕੌਣ ਲਿਖਣ ਦੇਂਦਾ ਏ ਧੰਨਵਾਦ ਅਗਲੀ ਗਜ਼ਲ ਦੂਰ ਜੇਕਰ ਅਜੀ ਸਵੇਰਾ ਹੈ ਦੂਰ ਜੇਕਰ ਅਜੀ ਸਵੇਰਾ ਹੈ ਇਸ ਚ ਕਾਫੀ ਕਸੂਰ ਮੇਰਾ ਹੈ ਮੈਂ ਕਿਵੇਂ ਕਾਲੀ ਰਾਤ ਨੂੰ ਕੋਸਾਂ ਮੈਂ ਕਿਵੇਂ ਕਾਲੀ ਰਾਤ ਨੂੰ ਕੋਸਾਂ ਮੇਰੇ ਦਿਲ ਵਿੱਚ ਹੀ ਜਦ ਹਨੇਰਾ ਹੈ ਮੈਂ ਚੁਰਾਹੇ ਚ ਜਗਾਂ ਤਾਂ ਕਿਵੇਂ ਮੈਂ ਚੁਰਾਹੇ ਚ ਜਗਾਂ ਤਾਂ ਕਿਵੇਂ ਮੇਰੇ ਘਰ ਦਾ ਵੀ ਇੱਕ ਬਨੇਰਾ ਹੈ ਘਰ ਚ ਹਨੇਰਾ ਬਹੁਤ ਨਹੀਂ ਤਾਂ ਵੀ मेरी लो वास्ते बथेरा है तू घर है पर तू घर ही सिलसिला है पर, करांदा ही सिलसिला है पर ए नगर किसनू फिकर तेरा है ऐ नगर किसनू फिकर तेरा है धन्यवाद गजल दिल च रह रह ਕਿਸੇ ਦਾ ਜੋ ਖਿਆਲ ਆਉਂਦਾ ਏ ਦਿਲ ਚ ਰਹਿ ਰਹਿ ਕੇ ਕਿਸੇ ਦਾ ਜੋ ਖਿਆਲ ਆਉਂਦਾ ਏ ਇਹ ਬੁਰੀ ਗੱਲ ਏ ਖਿਆਲ ਇਹ ਵੀ ਤਾਂ ਨਾਲ ਆਉਂਦਾ ਏ ਮੈਂ ਹਾਂ ਉਹ ਨਿੰਦ ਨਦੀ ਜਿਸ ਚ ਨੇ ਐਸੇ ਸੁਫਨੇ ਹੌ ਫੌਂਦਾ ਏ ਜਦੋਂ ਕੰਡੇ ਤੇ ਜਾਲ ਆਉਂਦਾ ਏ ਹੇ ਬਹੁਤ ਉੱਚਾ ਸਦਾ ਚਾਰ ਦਾ ਗੁੰਬਦ ਫੇਰ ਵੀ ਹੇ ਬਹੁਤ ਉੱਚਾ ਸਦਾ ਚਾਰ ਦਾ ਗੁੰਬਦ ਫੇਰ ਵੀ ਡੁੱਬ ਹੀ ਜਾਂਦਾ ਏ ਜਦ ਮਨਚ ਉਛਾਲ ਆਉਂਦਾ ਏ ਕੀ ਤੇਰਾ ਮਨ ਵੀ ਹੈ ਬੇਸਦਕ ਮੇਰੇ ਮਨ ਵਰਗਾ ਕੰਬ ਜਾਂਦਾ ਹਾਂ ਜਦੋਂ ਮਨਚ ਸਵਾਲ ਆਉਂਦਾ ਏ ਆਪਣਿਆਂ ਹੱਥਾਂ ਦੇ ਹੀ ਲਾਈ ਹੋਏ ਬੂਟੇ ਬੰਦਾ ਆਪਣਿਆਂ ਹੱਥਾਂ ਦੇ ਹੀ ਲਾਈ ਹੋਏ ਬੂਟੇ ਬੰਦਾ ਬਾੜ ਲੈਂਦਾ ਏ ਇਹ ਕੈਸਾ ਵੀ ਸਿਆਲ ਆਉਂਦਾ ਏ ਬਾੜ ਲੈਂਦਾ ਏ ਇਹ ਕੈਸਾ ਵੀ ਸਿਆਲ ਆਉਂਦਾ ਏ ਧੰਨ ਡਾਕਟਰ ਸੁਰਜੀਤ ਪਾਤਰ ਦੀ ਪੁਸਤਕ ਹਵਾ ਵਿੱਚ ਲਿਖੇ ਹਰਫ ਦੀ ਅਖੀਰੀ ਗ਼ਜ਼ਲ ਅੰਤਿਕਾ ਇਹ ਉਦਾਸੀ ਤੁੰਦ ਇਹ ਸਭ ਕੁਝ ਕੇ ਜੋ ਚੰਗਾ ਨਹੀਂ ਇਹ ਉਦਾਸੀ ਤੁੰਦ ਇਹ ਸਭ ਕੁਝ ਕੇ ਜੋ ਚੰਗਾ ਨਹੀਂ ਮੈਂ ਉਦੈ ਹੋਣਾ ਸਦਾ ਇਸ ਵਿੱਚ ਘਰੇ ਰਹਿਣਾ ਨਹੀਂ ਕੁਫਰ ਬਦਿਆਂ ਖੌਫ ਕੀ ਕੀ ਇਸ ਵਿੱਚ ਕੁਲਿਆ ਪਿਆ ਮੇਰੇ ਦਿਲ ਦਰਿਆ ਤੋਂ ਵੱਧ ਦਰਿਆ ਕੋਈ ਗੰਦਲਾ ਨਹੀਂ ਮੈਂ ਦਲੀਲਾਂ ਦੇ ਰਿਆਂ ਖਪ ਰਹਾ ਕੁਰਲਾ ਰਿਆਂ ਮੈਂ ਦਲੀਲਾਂ ਦੇ ਰਿਆ ਹਾਂ ਖਪ ਰਹਾ ਕੁਰਲਾ ਰਿਆਂ ਪਰ ਜੀ ਰੂ ਦੀ ਅਦਾਲਤ ਚੋਂ ਬਰੀ ਹੋਇਆ ਨਹੀਂ ਅਚਨ ਚੇਤੀ ਮੇਰੇ ਦਿਲ ਵਿੱਚ ਸੁਲਗ ਉੱਠਦਾ ਹੈ ਕਦੇ ਅਚਨ ਚੇਤੀ ਮੇਰੇ ਦਿਲ ਵਿੱਚ ਸੁਲਗ ਉੱਠਦਾ ਹੈ ਕਦੇ ਹਾਲੇ ਤੱਕ ਮਕਤੂਲ ਮੇਰੇ ਦਾ ਸਿਵਾ ਠਰਿਆ ਨਹੀਂ ਸ਼ੋਰ ਤਾਂ ਦੇ ਮੋ ਤੇ ਬਦਨਾਮੀਆਂ ਦੇ ਖੋਫ ਤੋਂ ਮੁਕਤ ਹੋ ਕੇ ਮੈਂ ਅਜੇ ਸਫਿਆਂ ਤੇ ਵਿੱਚ ਸਕੇਆ ਨਹੀਂ ਮੇਰੀ ਰਚਨਾ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਦੀਵਾਰ ਤੇ ਬੂਹਿਆਂ ਦੀਆਂ ਮੂਰਤਾਂ ਨੇ ਪਰ ਕੋਈ ਬੂਹਾ ਨਹੀਂ ਰੁੱਖ ਦੀਆਂ ਲਗਰਾਂ ਨਹੀਂ ਐਵੇਂ ਵਿੱਚ ਹਵਾ ਦੇ ਕੰਬ ਦੀਆਂ ਇਹ ਕਿਸੇ ਥਾਂ ਜਾਣਦਾ ਕੋਈ ਦੱਸ ਦੀਆਂ ਰਸਤਾ ਨਹੀਂ ਅਗਲਿਆਂ ਰਾਹਾਂ ਦਾ ਡਰ ਇਸ ਥਾਂ ਦਾ ਮੂ ਇੱਕ ਇੰਤਜ਼ਾਰ ਬਿਰਖ ਤੋਂ ਬੰਦਾ ਜੇ ਤੱਕ ਹਾਈ ਮੈਂ ਬਣਿਆ ਨਹੀਂ ਸ਼ੋਰ ਦੇ ਦਰਿਆ ਤੇ ਪੁਲ ਹੈ ਬੰਸਰੀ ਦੀ ਹੂਕ ਪਰ ਸ਼ੋਰ ਦੇ ਦਰਿਆ ਤੇ ਪੁਲ ਹੈ ਬੰਸਰੀ ਦੀ ਹੂਕ ਪਰ ਬੋਝ ਦਿਲ ਤੇ ਹੈ ਜੋ ਇਸ ਤੋਂ ਛੱਲਿਆ ਜਾਣਾ ਨਹੀਂ ਲਾਟ ਬਣ ਜਗਿਆ ਨਹੀਂ ਤੁਖਣੋਂ ਵੀ ਪਰ ਹਟਿਆ ਨਹੀਂ ਦਿਲ ਤੋਂ ਮੈਂ ਐਸੇ ਲਈ ਮਾਇੂਸ ਵੀ ਹੋਇਆ ਨਹੀਂ ਤੇਰੀਆਂ ਰਾਹਾਂ ਤੇ ਗੂੜੀ ਛਾਂ ਤਾਂ ਬਣ ਸਕਦਾ ਹਾਂ ਮੈਂ ਮੰਨਿਆ ਸੂਰਜ ਦੇ ਰਸਤੇ ਨੂੰ ਬਦਲ ਸਕਦਾ ਨਹੀਂ ਉਹਨੇ ਭੁੱਖੇ ਤੇ ਉਹਨਾਂ ਨੂੰ ਭੁੱਖਿਆਂ ਦਾ ਖੌਫ ਹੈ نیند ਇਸ ਨਗਰੀ ਚ ਕੋਈ ਚੈਨ ਦੀ ਸੌਂਦਾ ਨਹੀਂ ਮੈਨੂੰ ਇਸ ਦੀ ਪਿਆਸ ਦਾ ਅਹਿਸਾਸ ਹੈ ਪਰ ਫੇਰ ਵੀ ਮਾਰੂ ਥਲਤੇ ਕਿਣ ਮਣੀ ਦਾ ਕਾਵਿ ਲਿਖ ਸਕਿਆ ਨਹੀਂ ਮੈਂ ਕਿੰਨੀਆਂ ਰਾਤਾਂ ਦੇ ਅੰਦਰ ਗਰਕ ਹੋ ਜਾਂਦਾ ਰਿਹਾ ਕੁਝ ਤੁਹਾਡੇ ਤੋਂ ਤਾਂ ਮੇਰੇ ਸੂਰਜੋ ਛੁਪਿਆ ਨਹੀਂ ਰਾਤ ਦੀ ਸਰਹੱਦ ਤੇ ਹੀ ਅਕਸਰ ਜ਼ਬਾ ਕੀਤੇ ਗਏ ਦਿੰਦਾ ਦਰਵਾਜ਼ਾ ਜੀ ਖਾਬਾਂ ਲਈ ਖੁੱਲ੍ਹਾ ਨਹੀਂ ਹੌਫ ਸੀ ਇੱਕ ਹੂਰ ਹੀ ਸੰਸਾਰ ਵਿੱਚ ਗੁੰਮ ਜਾਣ ਦਾ ਇਸ ਲਈ ਮੈਂ ਮਨ ਦੇ ਵਿੱਚ ਗਹਿਰਾ ਉਤਰ ਸਕਿਆ ਨਹੀਂ ਤੂੰ ਦਿਨਾਂ ਦੀ ਦੇਸ ਦਾ ਵਾਸੀ ਹੈ ਅੱਗੇ ਰਾਤ ਹੈ ਤੂੰ ਦਿਨਾਂ ਦੇ ਦੇਸ਼ ਦਾ ਵਾਸੀ ਹੈ ਅੱਗੇ ਰਾਤ ਹੈ ਸ਼ਾਮ ਹੈ ਰੁਕ ਜਾ ਇਹ ਕੋਈ ਜਾਣਦਾ ਵੇਲਾ ਨਹੀਂ ਅੰਨੀਆਂ ਇੱਛਾਵਾਂ ਦਾ ਜੰਗਲ ਹੈ ਤੇ পাগল ਹਵਾ ਦਿਲ ਚ ਰੱਖੀ ਦੀਵਿਆਂ ਦੀ ਯਾਦ ਜੇ ਰੁਕਣਾ ਨਹੀਂ ਦੀਵਿਆਂ ਦੀ ਯਾਦ ਹਾਂ ਬਸ ਯਾਦ ਹੀ ਕਮ ਆਏਗੀ ਦੀਵਿਆਂ ਨੇ ਆਪ ਤਾਂ ਇਸ ਤੋਂ ਅਗਾ ਜਗਣਾ ਨਹੀਂ ਚੁੱਪ ਗਹਿਰੀ ਹੋ ਗਈ ਹੈ ਹੁਣ ਤਾਂ ਮੇਰੇ ਗੀਤ ਤੋਂ ਚੁੱਪ ਗਹਿਰੀ ਹੋ ਗਈ ਹੈ ਹੁਣ ਤਾਂ ਮੇਰੇ ਗੀਤ ਤੋਂ ਅਲਵਿਦਾ ਸ਼ਬਦੋ ਕਿ ਹੁਣ ਕੁਝ ਬੋਲਣਾ ਬਣਦਾ ਨਹੀਂ ਅਲਵਿਦਾ ਸ਼ਬਦੋ ਕਿ ਹੁਣ ਕੁਝ ਬੋਲਣਾ ਬਣਦਾ ਨਹੀਂ Than what?